तो देख रहे हो जस टीवी, मैं के पी सिंह तुहाडा स्वागत करदा। टू द पॉइंट विच अज मुद्दा लोकतंत्र की आजादी का हक है। साढ़े संविधान ने सानू हक दिता बोलन का, साढ़े संविधान ने सानू हक दिता लिखन का, साढ़े संविधान ने सानू हक दिता कहन का, साढ़े संविधान ने सानू हक दिता आवाज़ चुकन का। तो ये लोकतंत्र दे विच ये हक मिलिया होया। तो इस लोकतंत्र ते ही जो सवाल चुके जान, जो असी 75 साल जश्न दे मनाउण दे दावे करते हुए उस दे विचाले खबर आवे कि जिहड़े लिखते है कि है, जिहड़े बोलते है कि है, उन्हां नूं गिरफ़्तार कर लिया जाए। तो गिरफ़्तार क्यों किया जाता है? उस तो बाद सुप्रीम कोर्ट कहती है पुलिस को सबूत नहीं है तो नज़रबंद करो, हाउस रैसट करो, अगली सुनवाई भी होगी, अगली सुनवाई के तय हो जाएगा मामला है की है। कुछ चिट्ठिया भी जड़िया नशर की जा रही है, उन्होंने चिट्ठिया का आपस में कनैक्शन की है कि चिट्ठिया वाकई है जो चिट्ठिया बनाई जा रही है कि असल में ये उन्होंने मामले में है या नहीं है। पर मौका यह है कि यह मौका क्यों मिलता पाया है? एक जो 17 याद आदि तो फिर असी उस ही चर्चा करना जानते हैं कि चुप रहन भी नहीं देना ते कुछ कहन भी नहीं देना। अभी बहस क्यों कर रहे हैं? बहस जिस करके कर रहे हैं टू द पॉइंट विद अंदाज़ सी, बहुत संजीदा यह चर्चा बनती है कि है, ते इस ते सारे देश नू सारे मुल्क नू विचार करना बनता। इसलिए असी बहस कर रहे हैं कि जमहूरियत विच विरोधता, ते अज बहस कर रहे हैं महाराष्ट्र के भीमा कोरेगांव हिंसा मामले में 5 कारकुनों की गिरफ्तारी, उस तो बाद नज़रबंदी। 7 शहरों में महाराष्ट्र पुलिस ने छापेमारी की थी। हैदराबाद तो वरवर राव, फरीदाबाद तो सुधा भारद्वाज गिरफ़्तार किए गए, दिल्ली तो गौतम नवलखा, मुंबई तो वैरनर गोंजावेल्स, अरुण फरेरा फड़े गए। पाबंदीशुदा भाकपा माओवादी संबंधित 128 जथेबंदियों लिंक मिले, पुलिस का दावा है। देश के कई वे आगू निशाना बनाने की तैयारी भी सन, लोग पुलिस से भी दावा कर रही है। 1957 तो वरवर राव साहित्यकार वजो सरगर्म, कई बार गिरफ्तार रहा हो। अरुण फरेरा मनुखी अधिकार कारकुन, 2007 में कई इल्जाम लगे, 2014 में बरी हुए। IIT कानपुर के विद्यार्थियों सुधा छत्तीसगढ़ कामया लिए सरगर्म है। गौतम नवलखा दिल्ली रह रहे पत्रकार, PUDR जुड़े हुए। वरनोन गोंसालेविस मुंबई यूनिवर्सिटी के गोल्ड मैडलिस्ट, पेशे तो अध्यापक। सवाल एक पुछांगे, सवाल असं पुछांगे भीमा कोरेगांव हिंसा मामले में 5 कारकुनों की गिरफ्तारी मगरों की नज़रबंदी ने कड़ी बहस शुरू की, इस पर चर्चा करनी है। खास पैनल साडा मौजूद हैगा, उन्होंने तुहाडा तारुफ करा रहे हैं। पर सब तो वड्डा सवाल यह है कि चुप रहन भी देना कुछ कहन भी देना, यहोजे हालात क्यों आ रहे हैं? इस करके सानू चर्चा करनी पै रही है। जिन्हों के नाम असी लिते, इन्हों के नाम बड़े औखे है कि है, पर जिहड़ा मामला हैगा उस तो भी ज़्यादा औखा है। इस करके चर्चा करनी बनती है कि है मालवीय सिंह कंग भारतीय जनता पार्टी तो इन्होंने डिबेट औखी रहेगी, मैं पहले दस देना इन्हों। रमन सुब्रमणी साहब कांग्रेस तो ने, तुहाडा भी बहुत स्वागत है। कंग साहब तुहाडा बहुत स्वागत है। रजीव गुजारा स्वराज इंडिया तो, रजीव गुजारा तुहाडा बहुत स्वागत है। तो हरीश मैला ह्यूमन राइट्स लायर ने, मनुखी अधिकारों की जो गल हुंदी है ते वकील अगे आ जांदे इस पैनल दे विच, ये तीन तो वकील ही घट्टो घट बैठे हुए हैं। सब तो पहला सवाल मालवीय सिंह कंग तुहानू ही बनता। मालवीय सिंह कंग, मैं तुहानू सवाल पुछा कि ना पुछा, पहला मैनू ही दस दो, उस तो बाद ही चर्चा शुरू करूँगा। नहीं नहीं जी, सवाल तुहाडा पुछना अधिकार है, मेरी जिम्मेवारी है उसका जवाब देना। तो हुण तां सवाल यह पूछा जाण लग पिया कि तुसीं किसे नूं सवाल ही नहीं पुछण दे रहे। नहीं, मैं तो पहले ही तुहानूं कह चुका हां, तुहाडा अधिकार है, तुसीं मेरी जिम्मेवारी है जो तुहाडा जवाब। जिहड़ा तुहानूं सवाल करदा है उह कहिंदे उस नूं जेल जाणा पैंदा। नहीं देखो, इस तरह की तो कोई गल नहीं के पी जी, जे तो तुसीं अज वाले इशू नूं लैके जिहड़ा अज सारे अखबारां दीआं सुरखियां बणिया, 5 लोगों हाउस अरैसट का जो ऑर्डर किया सुप्रीम कोर्ट, एक एक जांच एजेंसियों का एक विषय है। सरदार का सरकार का ये सीधा कोई लेना देना नहीं। चलो मैं सीधा सवाल कर लेना, देशभक्त देश द्रोह का फैसला कौन कर रहा है? नहीं नहीं, देशभक्त तो देश द्रोह का फैसला सरकार करती है, संविधान करता है, कानून करता है। तुसी एक आप एक्टिविस्ट रहे हो, बड़ा तुसी एक्टिव रहे हो, तुसी जिन्ना कि मैं थोड़े बारे जानता हूँ स्टूडेंट पॉलिटिक्स के विच, तो उस नज़र के नाल भारतीय जनता पार्टी के नुमाइंदे छड़ दो तुसे, उस नज़र के नाल कि यह गिरफ्तारी होनी चाहिए सी? देखो दिल तो जवाब असी नहीं, मैं दिल वाला सवाल कीता, मैं सियासत वाला सवाल मैं कर लूंगा बाद च। नहीं, मेरी कोशिश होंदी हमेशा भी जमीर जे चीज़ नूं लाऊ करे उही बोलना चाहिए। मैं जिहड़ियां जांच एजेंसियां साडे मुल्क दीआं, देखो सिस्टम ते जांच एजेंसियां दी इनकुआरी नाल उहदे ते भरोसा भी करना पैंदा, संविधान के दायरे च कानून के दायरे च जो काम करदियां ते उहने उहदे ते मैं सवालिया निशान नहीं उठा सकदा। साडे को बहुत सारे पड़ाव है। मालवीय सिंह कंग दा दिल की कहदा? नहीं नहीं, मैं तो कहना भी जे कितने लग्या भी ये ह्यूमन राइट्स की जिहड़ी हैगी अवेलना हो रही है, वायोलेशन हो रही है, तो सुप्रीम कोर्ट ने नाल दी नाल एक बड़ा अच्छा मैं लगता फैसला भी दिता है। हुण तुसीं सुप्रीम कोर्ट की तारीफ करोगे जां इन्हां दी गिरफ्तारी जिहड़ी होई आ उहदी तारीफ करोगे? मैं तो देखो जुडिशियल सिस्टम ते कोई सवाल उठाउण दा
सवाल ही पैदा नहीं होता। इनक्वायरी एजेंसियां कई बार शक के घेरे च आई हैं। रमन सुब्रमण्यम साहब, ये पहली बार नहीं होया ना यह आखिरी बार होया जब तक मैनू लगता है, पहला भी होंदा रहा, पिछलियां सरकारां च भी होंदा रहा, पर हुण वार वार मोदी सरकार ते इल्जाम क्यों लगते हैं? कोई भी गल आती है सीधा सवाल मोदी साहब ते लग जाता है भी मोदी साहब लोकतंत्र की आवाज़ है जी दबा चाह रहे हैं, तुम भी इल्जाम लगा रहे हो। इस गल का मैं थोड़ा जवाब एक छोटी जी एक जी इंग्लिश की नज़म हैगी है उसनू सुनान तो बाद थोनू मैं देंगा इसका जवाब। जर्मन एक फिलोसफर होए है मार्टिन निमल निलमर, उन्होंने एक बड़ी मशहूर कहा एक पोएम लिखी है जिन कहने एंड दैन दे केम फॉर मी, कहिंदा फर्स्ट दे केम फॉर द कॉम्युनिस्ट, आई डिड नॉट स्पीक बिकॉज आई वॉज नॉट अ कॉम्युनिस्ट, दैन दे केम फॉर द ट्रेड यूनियनिस्ट, आई डिड नॉट स्पीक बिकॉज आई वॉज नॉट अ ट्रेड यूनियनिस्ट, दैन दे केम फॉर द ज्यूस, आई डिड नॉट स्पीक बिकॉज आई वॉज नॉट अ ज्यू, एंड दैन दे केम फॉर मी एंड देर वॉज नो वन टू स्पीक फॉर मी। सो ये मैं थोनू गल दसदा पाया मैं भी अज इस जेडे सारे लोग कट्ठे होके इस गलते एडी जी एडी वड्डी पब्लिक डिबेट बनी है, चाहे वह लोकल नैटवर्क पर हो रही है, चाहे नैशनल चाहे इंटरनेशनल नैटवर्क पर, इस गल की एक मोर लग गई हैगी है कि इट इज़ नॉट द लास्ट इवेंट, इट इज़ द सीरीज ऑफ इवेंट जेडे के होए ने जदों की मोदी सरकार आई है, जिसने फासिस्ट रजीम जड़ा वै उसनू उनू नाफिस करन दा ए उनादे कैलकुलेटेड स्टैप्स हैगे है। और सारे नालों इंपॉर्टेंट जेड़ा फासिस्ट रजीम दा पहला स्टैप हैगा वै वह हुंदा वै भी फ्रीडम ऑफ स्पीच एंड एक्सप्रेशन जेड़ा वै उसनू इकोदम स्नब किया जाए, चाहे इस दी साडी तुसीं तुलना कई बारी लोग कांग्रेस की अमरजेंसी दे नाल कर देंदे है, पर गल मैं ये दसदा पिया मैं भी अमरजेंसी वाले हालात और अज दे हालात कंपेरेबल नहीं है, चाहे ओदा इंटेंशन कंपेरेबल होवे। गल ए वे चलो मैं सीधा सवाल कर दूं आज कि ये अन ऐलानी एमरजेंसी दा दौर है, बिल्कुल यही मैं तुहानू दसदा मैं भी जिहदी कोई लिमिट नहीं है, एदे विच कोई ज्यूरिसडिक्शन नहीं है, एदे विच देखो पहली बारी हो रहा वै कि कोर्ट सुप्रीम कोर्ट दे जज आके कह रहे ने कि भी साडी जिहड़ी हैगी है गल असी नो सर नाल इंपोर्टेंट गल कि इन्होंने ये जिहड़ा कान कर रहे हैं ये सिस्टमैटिक एक्सप्लॉयटेशन ऑफ जिहड़ियां इंस्टीट्यूशनज है वो इंस्टीट्यूशनज नूं तबाह करके ये फासिस्ट रजीम जिहड़ा इंप्लीमेंट हो रहा वै। और ये जिहड़ा और मैं इस सुब्रमण्यम साहब जो विरोधी कमजोर होना फिर हाकम ऐ करते होंगे, देखो ये गल गलत है, गल विरोधी कमजोर नहीं, ये जिहड़ा हाकम है वह जाबर है। लोकतंत्र बोलने की आजादी है, सवाल चुकन की आजादी है, सवाल करने की आजादी है, उंगल चुकन की भी आजादी है, पर हुण उंगल चुकी जा सकती नहीं चुकी जा सकती, सवाल बहुत महत्वपूर्ण है ते इस ते ही सारी चर्चा टिकी हुई है, पूरे मुल्क दे विच बहस हो रही है, बहस शुरू क्यों हुई प्रीतवाद वापस आके ये सवाल पूछूंगा जरूर। भीमा कोरेगांव हिंसा मामले च पांच कारकुनां दी गिरफ्तारी मगरों की नज़रबंदी ने कि बहस शुरू की, उस बहस से ही चर्चा कर रहे हैं। राजीव गुदारा तुसी कुछ कह सकते हो इस मुद्दे पर या तुहानू भी डर लगता पिया? समाज दे विच डर नूं मिटाने वास्ते जरूरी है कि डरना बंद करो, इस करके जो स्थिति है उहनूं बिल्कुल कहण की लोड़ है, कहना फर्ज है, अज दा अज दी राजनीति दा भी फर्ज यही है कि जो सच है वह कहा जाए। सच ये है कि जेड़ा लोकतंत्र दे बोलने की आज़ादी उत्ते सोचने की आज़ादी उत्ते जेड़ा हमला डिफरेंट डिफरेंट नां तो बहानिया तो कांग्रेस पार्टी दे दौर दे विच वी सीगा उसनू तां बहुत तेज कर भी दिता, होर भी बहुत सारे तरीके नाल इस भारतीय जनता पार्टी ने आने तो बाद इन्ना तिखा हमला कर दिता है, लिंचिंग रोज हो रही ने। तुसीं इह कहना चाह रहे हो कि कांग्रेस की बनाई नीति ते भाजपा चढ़ रही है, उन्हों भी अगे वधा रही है, होर भी लोकतांत्रिक अधिकारों नूं खोण दे तौर तरीके इन्होंने इजाद कर ले ने, ते तरीके ही नहीं, इत्थे ते संविधान दे विच कोई गल लभण दी कोई कानून दे विच लभण दी लोड़ नहीं, इन्हां ने तां सारा कुछ छड्ड के सीधा लिंचिंग करना ते सीधा बिना किसी कानून तो गिरफ्तार करना ते सारे सत्ता नूं आपदे हत्थ च लै लेना। लिंचिंग करदे उहनां उहनां ते क्यों नहीं छापे मारे जांदे? राजीव दरा साहब, दैट्स व्हाट आई एम सेइंग, इही मैं कह रहा कि जदों लिंचिंग करन वालिआं नूं विश्वास है कि सरकार साडे नाल खड़ी है ते खड़ी विश्वास क्यों है? थोड़ी देर पहला साडे साथी कंग साहब ने कहा सी तुसीं पुछिआ सी देश द्रोह कौन तय करेगा, इन्होंने कहा सरकार तय करेगी, कानून भी तय करेगा।
ਜਦੋਂ ਤੁਸੀਂ ਸੰਵਿਧਾਨ ਵੀ ਤੈਅ ਕਰੇਗਾ, ਇਹਨਾਂ ਨੇ ਸਰਕਾਰ ਵੀ ਕਿਹਾ, ਜਦੋਂ ਤੁਸੀਂ ਕਹਿੰਦੇ ਹੋ ਸਰਕਾਰ ਤੈਅ ਕਰੇਗੀ ਦੇਸ਼ਦਰੋਹ ਕੌਣ ਹੈ, ਉਦੋਂ ਲਿੰਚਿੰਗ ਕਰਨ ਵਾਲਿਆਂ ਨੂੰ ਵਿਸ਼ਵਾਸ ਹੋ ਜਾਂਦਾ ਕਿ ਅਸੀਂ ਉਹਨਾਂ ਦੀ ਮਨ ਦੀ ਗੱਲ ਕਰ ਰਹੇ ਹਾਂ, ਸਾਡੇ ਕੋਈ ਛਾਪੇ ਨਹੀਂ ਮਾਰੇ ਜਾਣੇ, ਜੁਨੇਦ ਦੇ ਦੋਸ਼ੀ ਨਹੀਂ ਫੜੇ ਜਾਣੇ, ਰਕਵਰ ਦੇ ਦੋਸ਼ੀ ਨਹੀਂ ਫੜੇ ਜਾਣੇ, ਉਹਨਾਂ ਨੂੰ ਕੋਈ ਹੱਥ ਨਹੀਂ ਲਾਏਗਾ, ਰਕਵਰ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਅਤੇ ਪੁਲਿਸ ਵਾਲੇ ਆਰੋਪੀਆਂ ਨੂੰ ਨਹੀਂ ਫੜਦੇ, ਗਾਂ ਨੂੰ ਗਊਸ਼ਾਲਾ ਲੈ ਜਾਂਦੇ ਨੇ, ਚਾਹ ਪੀਣ ਲੱਗ ਜਾਂਦੇ ਨੇ, ਬੰਦਾ ਰਾਹ 'ਚ ਮਰ ਜਾਂਦਾ ਕੁੱਟ ਖਾਣ ਤੋਂ ਬਾਅਦ, ਉਹਨਾਂ ਦੇ ਖਿਲਾਫ਼ ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਉਹਦੀ ਜਾਂਚ ਨਹੀਂ ਕਰਦਾ, ਕਹਿੰਦੇ ਗਾਂ ਜ਼ਰੂਰੀ ਹੈ। ਇਹ ਸਵਾਲ ਹੈ ਨਾ, ਗਾਂ ਵੀ ਜ਼ਰੂਰੀ ਹੋਵੇ ਕੋਈ ਗੱਲ ਨਹੀਂ, ਗਾਂ ਦੇ ਨਾਂ 'ਤੇ ਬੰਦਿਆਂ ਨੂੰ ਮਾਰਨ ਦੀ ਜ਼ਰੂਰਤ ਨਹੀਂ ਗੀ, ਗਾਂ ਦੇ ਤਾਂ ਉਹ ਜਿਹੜਾ ਰਕਵਰ ਸੀ ਮੇਵਾਤ ਪੂਰਾ ਗਾਂ ਦੇ ਵਪਾਰ ਦੇ ਉੱਤੇ ਦੁੱਧ ਦਾ ਵਪਾਰ ਕਰਦਾ ਪਾਲਦਾ, ਉਹ ਰਕਵਰ ਵੀ ਇਹੀ ਕਰ ਰਹੇ ਸੀ, ਉਹਨੂੰ ਦੇ ਕੋਲ ਗਾਂ ਸੀ, ਤੁਸੀਂ ਗਾਂ ਸੁਰੱਖਿਆ ਦੇ ਰਕਸ਼ਕ ਬਣ ਕੇ ਉਹਨੂੰ ਮਾਰ ਦਿੱਤਾ ਅਤੇ ਪੁਲਿਸ ਉਹਨੂੰ ਹੱਥ ਨਹੀਂ ਲਾਉਂਦੀ। ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦਾ ਵਿਚਾਰ, ਬੋਲਣ ਵਾਲਿਆਂ ਦੀ ਆਜ਼ਾਦੀ ਖੋਂਦਾ, ਲੋਕਾਂ ਨੂੰ ਚਿੰਨ੍ਹਿਤ ਕਰਦਾ ਕਿ ਤੁਸੀਂ ਤੁਹਾਨੂੰ ਅਸੀਂ ਇਸ ਖਾਤੇ 'ਚ ਪਾ ਦੇਣਾ, ਇਸ ਕਟਘਰੇ 'ਚ ਪਾ ਦੇਣਾ, ਉਹ ਬਾਰ ਬਾਰ ਕਹਿ ਕੇ ਉਹਨੂੰ ਕਟਘਰੇ 'ਚ ਪਾਇਆ ਜਾਂਦਾ, ਲੋਕਾਂ ਨੂੰ ਉਕਸਾਇਆ ਜਾਂਦਾ ਕਿ ਤੁਸੀਂ ਜਿਸ ਤਰ੍ਹਾਂ ਵੀ ਹੋਵੇ ਇਹਨਾਂ ਲੋਕਾਂ ਨੂੰ ਬੋਲਣ ਨਾ ਦਿਓ, ਕਦੇ ਮਾਓਵਾਦੀ ਕਹਿ ਕੇ, ਕਦੇ ਹਿਊਮਨ ਰਾਈਟ ਐਕਟਿਵਿਸਟ ਕਹਿ ਕੇ, ਕਦੇ ਕੁਛ ਕਹਿ ਕੇ, ਇਹ ਕੋਸ਼ਿਸ਼ ਲਗਾਤਾਰ ਸਰਕਾਰ ਕਰ ਰਹੀ। ਠੀਕ ਹੈ, ਹਰੀਸ਼ ਮਹਿਲਾ ਸਾਹਿਬ, ਇਹ ਇਸ ਜਿਹੜੀ ਕੈਟਾਗਰੀ ਦੇ ਵਿੱਚ ਕਵੀ ਵੀ ਹੈ, ਲੇਖਕ ਵੀ ਹੈ, ਵਕੀਲ ਵੀ ਹੈ, ਪੱਤਰਕਾਰ ਵੀ ਹੈ, ਬੁੱਧੀਜੀਵੀ ਵਰਗ ਜਿਹਨੂੰ ਅਸੀਂ ਕਹਿੰਦੇ ਹੈਗੇ ਹਾਂ, ਸਿਰਫ ਇਸ ਨੂੰ ਇੱਥੋਂ ਤੱਕ ਸੀਮਤ ਰੱਖਦੀ ਹੈ ਕਿ ਮਨੁੱਖੀ ਅਧਿਕਾਰਾਂ ਦਾ ਕਾਨ ਹੋਇਆ, ਜਾਂ ਇਸ ਤੋਂ ਅੱਗੇ ਕੋਈ ਲਾਈਨ ਹੈਗੀ ਤੁਹਾਡੇ? ਇਟ ਇਜ਼ ਬਿਯੋਂਡ ਦੈਟ ਆਈ ਥਿੰਕ। ਜਦੋਂ ਅਸੀਂ, ਇਹ ਕੋਈ ਜ਼ਿਆਦਾ ਪੁਰਾਣੀ ਗੱਲ ਨਹੀਂ ਹੈ, ਇਹ ਕੁਛ ਟਰਮੀਨੋਲੋਜੀ ਸਾਡੇ ਸਮਾਜ ਵਿੱਚ, ਮਤਲਬ ਇਨ ਨੋਰਮਲ ਸੋਸਾਇਟੀ 'ਚ ਨਾ, ਆਪਾਂ ਜਦੋਂ ਡਿਸਕਸ਼ਨ ਕਰਦੇ ਹਾਂ, ਕੁਛ ਟਰਮੀਨੋਲੋਜੀਆਂ ਇਹੋ ਜਿਹੀਆਂ ਆ ਗਈਆਂ ਨੇ ਜਿਹੜੀਆਂ ਅੱਜ ਤੋਂ 4 ਸਾਲ ਪਹਿਲਾਂ ਨਹੀਂ ਸੀਗੀਆਂ। ਅਰਬਨ ਐਕਸਲਸ, ਪ੍ਰੈਸਟੀਟਿਊਡਸ, ਇਹ ਬੇਸਿਕਲੀ ਹੈ ਕਿਆ? ਇਹ ਬੇਸਿਕਲੀ ਜਿਹੜੀ ਵੋਇਸਿਸ ਨੇ ਉਹਨਾਂ ਨੂੰ ਡਿਸਕ੍ਰੈਡਿਟ ਕਰਨ ਦਾ ਇੱਕ ਤਰੀਕਾ ਹੈਗਾ, ਜਿਹੜੀਆਂ ਆਵਾਜ਼ ਚੁੱਕਦੀਆਂ ਨੇ। ਜੋ ਮੈਂ ਕਹਿੰਦਾ ਹਾਂ ਕਿ ਇਰਰਿਸਪੈਕਟਿਵ ਆਫ ਆਈਡੀਓਲੋਜੀ, ਬੰਦਾ ਕੁਛ ਵੀ ਮੰਨਦਾ ਹੋਵੇ, ਕਿਸੇ ਵੀ ਧਰੇ ਦਾ ਹੋਵੇ, ਕੋਈ ਵੀ ਰਾਜਨੀਤਿਕ ਧਰਾ ਹੋ, ਉਹਦੀ ਫੋਲੋਇੰਗ ਹੋਣ, ਜੇ ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਿਸੇ ਵੀ ਗਵਰਨਮੈਂਟ ਨੂੰ ਡਿਸੈਂਟ ਕਰਦਾ ਹੈ, ਉਹਦੇ ਅਗੇਂਸਟ ਉਹਦੀ ਜਿਹੜੀ ਪੋਲਿਸੀਜ਼ ਨੇ ਉਹਦੇ ਉਹਨੂੰ ਕ੍ਰਿਟੀਸਾਈਜ਼ ਵੀ ਕਰਦਾ, ਫੋਰ ਦੈਟ ਮੈਟਰ ਈਵਨ ਸੁਪਰੀਮ ਕੋਰਟ ਵੀ ਰਾਈਟ ਦਿੰਦਾ ਕਿ ਸਾਡੀ ਜਜਮੈਂਟਸ ਨੂੰ ਵੀ ਤੁਸੀਂ ਕ੍ਰਿਟੀਸਾਈਜ਼ ਕਰ ਸਕਦੇ ਹੋ, ਬਟ ਵਿਦਇਨ ਲਿਮਿਟਸ ਜਿਹੜੀ ਹੁੰਦੀ ਹੈ। ਅਤੇ ਉਹ ਡੈਮੋਕਰੈਟਿਕ ਲਿਮਿਟਸ ਦੇ ਵਿੱਚ ਰਹਿ ਕੇ ਕੋਈ ਵੀ ਆਈਡੀਓਲੋਜੀ ਦਾ ਬੰਦਾ ਹੋਵੇ, ਉਹ ਜਦੋਂ ਆਪਣੀ ਗੱਲ ਕਹਿ ਰਿਹਾ ਤਾਂ ਉਹ ਬੇਸਿਕ ਜਿਹੜੀ ਗੱਲ ਹੈਗੀ ਹੈ ਉਹਨੂੰ ਤੁਸੀਂ ਡਿਸਕ੍ਰੈਡਿਟ ਕਰਦੇ ਹੋ, ਜਦੋਂ ਸੋਸ਼ਲ ਮੀਡੀਆ ਤੋਂ ਲੈ ਕੇ ਤੁਸੀਂ ਬ੍ਰੈਂਡਿੰਗ ਕਰਨ ਲੱਗ ਜਾਂਦੇ ਹੋ ਕਿ ਇਹ ਤਾਂ ਨਕਸਲ ਨੇ, ਇਹ ਤਾਂ ਅਰਬਨ ਨਕਸਲ ਨੇ, ਇਹ ਤਾਂ ਪ੍ਰੈਸਟੀਟਿਊਡ ਨੇ। ਕੁਛ ਰਿਪੋਰਟਰ ਹੈਗੇ ਆ ਜਿਹੜੇ ਆਪਣੀ ਆਵਾਜ਼ ਰੱਖਦੇ ਹੈ, ਉਹਨਾਂ ਦੀ ਜਿਹੜੀ ਲੌਂਗ ਟ੍ਰੋਲਿੰਗ ਦਾ ਜਿਹੜਾ ਇੱਕ ਸਿਸਟਮ ਹੈਗਾ, ਉਹ ਹੈ ਕਿਆ ਸਰ? ਉਹ ਇਸੇ ਚੇਨ ਦਾ ਹੀ ਪਾਰਟ ਹੈ। ਇਹ ਜਿਹੜੇ ਛੋਟੇ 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 ਐਲੀਮੈਂਟਸ ਨੇ, ਭਾਵੇਂ ਕਵੀਆਂ ਦੀ ਹੋਣ, ਭਾਵੇਂ ਉਹ ਮਰਡਰ ਹੋਣ, ਕਲਬੁਰਗੀ ਵਰਗਿਆਂ ਦੇ ਮਰਡਰ ਇਸ ਦੇਸ਼ ਵਿੱਚ ਹੋਏ ਹੈ। ਕਲਬੁਰਗੀ ਮਰਦਾ ਹੈ ਇੱਕ ਜਰਨਲਿਸਟ, ਜਿਹੜੇ ਬੈਂਗਲੌਰ 'ਚ ਸੀ ਨੇ ਜਰਨਲਿਸਟ ਸੀਗੇ, ਗੌਰੀ ਲੰਕੇਸ਼ ਜੀ ਦੀ ਮੌਤ ਹੋ ਜਾਂਦੀ ਹੈ, ਉਹਦੇ ਬੰਦੇ ਅੱਜ ਤੱਕ ਵੀ ਕਿੱਥੇ ਫੜਨ ਦੀ ਹੈ? ਮਰਡਰ ਹੋਇਆ, ਕਤਲ ਕੀਤਾ, ਸ਼ਰੇਆਮ ਕਤਲ ਕੀਤਾ। ਉਹ ਬੰਦੇ ਸ਼ਰੇਆਮ ਘੁੰਮ ਰਹੇ ਨੇ, ਪਤਾ ਨੇ ਕੌਣ ਨੇ, ਉਹ ਬੰਦੇ ਬੇਲਾਂ ਤੇ ਵੀ ਆ ਜਾਂਦੇ ਨੇ, ਬਾਹਰ ਆ ਜਾਂਦੇ ਨੇ। ਸਰ ਇਹ ਸੀਰੀਜ਼ ਹੈਗੀ ਹੈ, ਸੀਰੀਜ਼ ਆਫ ਇਵੈਂਟਸ ਵਿਚ ਕਨੈਕਟਸ ਟੂ ਅਲਟੀਮੇਟਲੀ ਕਿ ਹਿਊਮਨ ਰਾਈਟ ਦੇ ਇਹ ਗਵਰਨਮੈਂਟ ਬਿਲਕੁਲ ਵਾਂਟਸ ਟੂ ਫਿਨਿਸ਼। ਠੀਕ ਹੈ, ਮੈਂ ਵਾਪਸ ਮਾਰਨ ਕੰਮ ਮੈਂ ਆ ਰਿਹਾ ਤੁਹਾਡੇ ਕੋਲ। ਰਮਨ ਸੁਬਰਮਨ ਸਾਹਿਬ, ਇੱਕ ਸਿਆਸਤ ਤੋਂ ਉੱਪਰ ਉੱਠ ਕੇ ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਕਿ ਸਿਆਸਤ ਹੈ ਜਿਹੜੀ ਮੀਡੀਆ ਨੂੰ ਜਾਂ ਬੋਲਣ ਵਾਲਿਆਂ ਨੂੰ, ਜਿਹੜੇ ਬੋਲਦੇ ਆ ਜਾਂ ਜਿਹੜੇ ਬਹਿਸ ਕਰਵਾਉਂਦੇ ਆ, ਉਹਨਾਂ ਨੂੰ ਇੱਕ ਏਜੰਡਾ ਸੈੱਟ ਕਰਕੇ ਦੇ ਰਹੀ ਹੈ ਕਿ ਤੁਸੀਂ ਜਿਹੜੇ ਲੋਕ ਮੁੱਦੇ ਹੈਗੇ ਆ ਉਹਨਾਂ ਦੀ ਗੱਲ ਨਾ ਕਰੋ, ਸਿਰਫ ਇਹੋ ਜਿਹੀਆਂ ਗੱਲਾਂ ਕਰੋ ਧਾਰਮਿਕ ਮੁੱਦਿਆਂ 'ਤੇ, ਠੀਕ ਹੈ, ਅਰਬਨ ਨਕਸਲ 'ਤੇ, ਅਲੱਗ ਅਲੱਗ ਇਸ਼ੂ 'ਤੇ, ਕਮਿਊਨਿਸਟ ਕਹਿ ਕੇ, ਪਤਾ ਨਹੀਂ ਕੀ ਕੁਛ ਕਹਿ ਕੇ ਏਜੰਡਾ ਸੈੱਟ ਕੀਤਾ ਜਾ ਰਿਹਾ, ਏਜੰਡਾ ਦਿੱਤਾ ਜਾ ਰਿਹਾ, ਵੰਡਿਆ ਜਾ ਰਿਹਾ। ਦੇਖੋ, ਸਿਆਸਤ ਤੋਂ ਉੱਪਰ ਉੱਠ ਕੇ ਮੈਂ ਜਵਾਬ ਦਿਓ ਇਸ ਗੱਲ ਦਾ। ਮੈਂ ਤੁਹਾਨੂੰ ਇਹ ਬੜਾ ਅਕੈਡਮਿਕ ਸਵਾਲ ਹੈਗਾ, ਅਕੈਡਮਿਕ ਸਵਾਲ ਇਸ ਤਰ੍ਹਾਂ ਹੈਗਾ ਵੈ ਕਿ ਵੀ ਜਿਹੜੀ ਗਵਰਨਮੈਂਟ ਹੁੰਦੀ ਹੈ ਜਦੋਂ ਇਲੈਕਟ ਆ ਕੇ ਆਉਂਦੀ ਹੈ, ਇੱਕ ਮੈਂਡੇਟ ਨਾਲ ਆਉਂਦੀ ਹੈ, ਉਹ ਮੈਂਡੇਟ ਨਾਲ ਆਉਂਦੀ ਹੈ ਕਿ ਵੀ ਮੈਂ ਫਲਾਂ ਫਲਾਂ ਚੀਜ਼ ਡਿਲੀਵਰ ਕਰਾਂਗਾ, ਮੈਂ ਤੁਹਾਡੀ ਇਕਨੋਮਿਕ ਪ੍ਰੋਸਪੈਰਿਟੀ ਲਈ ਕੰਮ ਕਰਾਂਗਾ, ਮੈਂ ਤੁਹਾਡੀ ਇੰਪਲੋਇਮੈਂਟ ਲਈ ਕੰਮ ਕਰਾਂਗਾ, ਮੈਂ ਜਿਹੜੀ ਇਕਨੋਮਿਕ ਰੀਜੂਵੀਨੇਸ਼ਨ ਆਫ ਦਾ ਸੋਸਾਇਟੀ ਲਈ ਗੱਲ ਕਰਾਂਗਾ। ਪਰ ਜਦੋਂ ਸਾਰੇ ਪੈਰਾਮੀਟਰਸ 'ਤੇ ਤੁਸੀਂ ਵਨ ਬਾਈ ਵਨ, ਹੁਣ ਉਹ ਇੱਕ ਲਾਸਟ ਫੇਜ਼ 'ਚ ਆ ਗਿਆ ਜਿਹਨੂੰ ਆਪਾਂ ਕਹਿੰਦੇ ਹਾਂ ਵਿਕਟੋਰੀਆ ਫਾਲ ਸਿੰਡਰਮ। ਹੁਣ ਇਹ ਪੈਨਿਕ ਮੋਡ 'ਚ ਆ ਗਏ ਨੇ ਵੀ ਹੁਣ ਅਸੀਂ ਕਿਹੜੇ ਏਜੰਡੇ 'ਤੇ ਗੱਲ ਕਰੀਏ, ਹੁਣ ਉਸ ਏਜੰਡੇ 'ਤੇ ਗੱਲ ਕਰਕੇ ਇਟ ਇਜ਼ ਇੰਪੋਰਟੈਂਟ ਕਿ ਵੀ ਜਿਹੜੀ ਸੁਸਾਇਟੀ ਹੈਗੀ ਹੈ, ਚਾਹੇ ਉਹ ਕਾਸਟ ਲਾਈਨਸ 'ਤੇ, ਚਾਹੇ ਉਹ ਰਿਲੀਜੀਅਸ ਲਾਈਨਸ 'ਤੇ, ਚਾਹੇ ਉਹ ਇਹ ਕਿਹੜੀ ਵੀ ਤਰੀਕੇ ਦੇ ਨਾਲ ਵਾਇਲੈਂਟ ਤਰੀਕੇ ਨਾਲ ਅਸੀਂ ਪੋਲਰਾਈਜ਼ ਕਰੀਏ, ਸੋ ਦੈਟ ਅਸੀਂ ਉਹ ਵੋਟ ਨੰਬਰ ਆਪਣਾ ਕ੍ਰੀਏਟ ਕਰ ਸਕੀਏ। ਮੇਰਾ ਆਪਣਾ ਇਹ ਮੰਨਣਾ ਮੈਂ ਕਿ
ਨਾ ਇਹ ਜਿਹੜੀ ਗੱਲ ਜਿਹੜੀ ਹੈ ਇਟ ਇਜ਼ ਜਿਹੜੇ ਇੰਟਲੈਕਚੁਅਲ ਕਲਾਸ ਹੈਗੀ ਹੈ ਥਿੰਕਿੰਗ ਕਲਾਸ ਹੈਗੀ ਹੈ ਉਹਨਾਂ ਦੇ ਵਿੱਚ ਤਾਂ ਇਹ ਗੱਲ ਬਿਲਕੁਲ ਕਲੀਅਰ ਆ ਗਈ ਹੈ ਕਿ ਸਿੰਸ ਦਿਸ ਗਵਰਨਮੈਂਟ ਹੈਜ਼ ਫੇਲਡ ਐਟ ਆਲ ਦਾ ਫਰੰਟਸ ਨਾ ਦੇ ਵਾਂਟ ਟੂ ਚੇਂਜ ਦਾ ਨਰੇਟਿਵ ਆਫ ਪਬਲਿਕ ਡਿਸਕੋਰਸ ਉਹ ਪਬਲਿਕ ਡਿਸਕੋਰਸ ਕਿਵੇਂ ਹੈ ਇਹ ਅੱਜ ਤੁਸੀਂ ਇਸ ਤਰ੍ਹਾਂ ਗੱਲ ਕਰੋਗੇ ਤਾਂ ਇਹ ਚੀਜ਼ ਦਾ ਏਜੰਡਾ ਹੋ ਜਾਏਗਾ ਉਹਦੇ ਵਿੱਚ ਕੁਛ ਲੋਕ ਕੁਛ ਕੋਈ ਮਾਓਇਸਟ ਕਹਿ ਦੇਣਗੇ ਕੁਛ ਇਹਨਾਂ ਨੂੰ ਟੈਰਰਿਸਟ ਕਹਿ ਦੇਣਗੇ ਸਿੰਪੇਥਾਈਜ਼ਰ ਕਹਿ ਦੇਣਗੇ ਉਹ ਇੰਟਲੈਕਚੁਅਲ ਨੂੰ ਡਰਾਉਣਗੇ ਧਮਕਾਉਣਗੇ ਸਿਸਟਮ ਦੀ ਇੱਕ ਮੈਂ ਇੱਕ ਹੋਰ ਤੁਹਾਨੂੰ ਇੱਕ ਗੱਲ ਦੱਸਾਂ ਜੇ ਤੁਸੀਂ ਕਦੀ ਕੋਨਸਟੀਟਿਊਸ਼ਨ ਪੜ੍ਹਿਆ ਹੋਵੇ ਵਕੀਲ ਸਾਹਿਬ ਹੈਗੇ ਨੇ ਜ਼ਰੂਰ ਇਹਨਾਂ ਨੇ ਪੜ੍ਹਿਆ ਹੋਣਾ ਮੈਂ important is not what is written in the constitution important is what is not written in the constitution what is silent these are kind of silences of the constitution ke bhi jehde assi narrative jehde hege hai assi likhit padat nal jehde finer human values jehdiyan ode vich contain karniyan hegiyan main oh tuhade conduct de nal ਜੇ ਅਸੀਂ ਇੱਕ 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 ਅਫਸਰ ਹੈਗਾ ਵੈ ਉਹ ਇੱਕ ਇੱਕ ਪਬਲਿਕ ਨੂੰ ਮਿਲਦਾ ਵੈ ਔਖੇ ਤਰੀਕੇ ਨਾਲ ਕੰਮ ਤਾਂ ਵੀ ਕਰ ਦਿੰਦਾ ਵੈ ਪਰ ਉਹ ਦਫ਼ਤਰ ਚ ਆਉਂਦੇ ਨੂੰ ਹੈਲੋ ਸਰ ਹਾਊ ਆਰ ਯੂ ਉਹ ਇੱਕ ਇੱਕ ਐਂਬੀਅੰਸ ਕ੍ਰੀਏਟ ਕਰਦਾ ਵੈ ਇਹ ਜਿਹੜੇ ਢਾਰ ਦਰ ਨਹੀਂ ਮੈਂ ਡਰ ਵਾਲੀ ਹੈ ਇਹ ਨਹੀਂ ਇਹ ਕ੍ਰੀਏਟ ਪਹਿਲੀ ਗੱਲ ਤਾਂ ਹੋ ਗਈ ਹੋਈ ਹੈ ਕਰਨਾ ਨਹੀਂ ਚਾਹੁੰਦੇ ਹੋ ਗਈ ਹੋਈ ਹੈ ਇਹ ਤਾਂ ਅਸੀਂ ਹੁਣ ਸਾਰੇ ਲੜਦੇ ਪਏ ਹਾਂ ਕਿ ਵੀ ਜਿਹੜੀ ਇਹ ਸਾਡੀ ਹਿੰਦੁਸਤਾਨ ਦੀ ਜਿਹੜੀ ਇੱਕ ਇੱਕ ਜਿਹੜੀ ਸ਼ਕਤੀ ਹੈਗੀ ਹੈ ਔਰ ਜਿਹੜੀ ਇਹ ਫਰੀਡਮ ਅਸੀਂ ਜਿਹੜੇ 70 ਸਾਲ ਦੇ ਵਿੱਚ ਸਾਡੇ DNA 'ਚ ਆ ਗਈ ਹੈ ਕਿਤੇ ਇਸ ਨੂੰ ਉਹ ਜਿਹੜਾ ਵੈ ਡੈਂਟ ਨਾ ਕਰਦੇ ਨੇ ਇਸ ਨੂੰ ਖਤਮ ਨਾ ਕਰਦੇ ਠੀਕ ਹੈ ਮਾਲਵੀ ਸਿੰਘ ਕੰਗ ਸਾਹਿਬ ਭਾਰਤੀ ਜਨਤਾ ਪਾਰਟੀ ਅੱਗੇ ਬਹੁਤ ਸਾਰੇ ਸਵਾਲ ਹੁੰਦੇ ਆ ਜਦੋਂ ਇਹ ਸਾਰੀ ਲੋਕਤੰਤਰ ਦੀ ਆਜ਼ਾਦੀ ਦੀ ਗੱਲ ਹੁੰਦੀ ਹੈ ਕਿ ਭਾਰਤੀ ਜਨਤਾ ਪਾਰਟੀ ਹੈ ਜਾਂ ਕੇਂਦਰ ਸਰਕਾਰ ਹੈ ਉਹ ਆਪਦੀਆਂ ਨਾਕਾਮੀਆਂ ਨੂੰ ਛੁਪਾਉਣ ਲਈ ਇਹ ਏਜੰਡਾ ਵੰਡ ਰਹੀ ਹੈ ਜਾਂ ਏਜੰਡਾ ਸੈੱਟ ਕਰ ਰਹੀ ਹੈ ਦੇਖੋ ਇਹਨਾਂ ਨੇ ਕਿਹਾ ਅਰਬਨ ਨੈਕਸਲਾਈਟ ਜਿਹੜੇ ਆਪਣੇ ਹਿਊਮਨ ਰਾਈਟਸ ਦੇ ਵਕੀਲ ਸਾਹਿਬ ਹੈ ਅਰਬਨ ਨੈਕਸਲਾਈਟ ਵਰਡ ਕਿੱਥੋਂ ਆਇਆ ਆਰਪੀਐਨ ਸਿੰਘ UPA ਦੇ ਗ੍ਰਹਿ ਰਾਜ ਮੰਤਰੀ ਸੀ ਉਹਨਾਂ ਨੇ ਕੁਝ ਸ਼ਾਰਟ ਲਿਸਟ ਕੀਤੀਆਂ ਸੀ ਮੋਇਸਟ ਦੀਆਂ ਜਿਹੜੀਆਂ ਜਥੇਬੰਦੀਆਂ ਸੀ ਉਹ 'ਚ ਅਰਬਨ ਜਿਹੜਾ ਹੈਗਾ ਜਿਹੜਾ ਮੋਇਸਟ ਸ਼ਬਦ ਆਇਆ ਨਕਸਲ ਅਰਬਨ ਨਕਸਲ ਨੰਬਰ 1 ਨੰਬਰ 2 ਰੈੱਡ ਲਾਲ ਆਤੰਕ ਸ਼ਬਦ ਕਿੰਨੇ ਸਭ ਤੋਂ ਪਹਿਲਾਂ ਵਰਤਿਆ ਕਿੰਨੇ ਡਰ ਵਿਖਾਇਆ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਇਸ ਮੁਲਕ ਦੇ ਕਾਂਗਰਸ ਦੇ ਪ੍ਰਧਾਨ ਮੰਤਰੀ 2009 ਚ ਉਹਨਾਂ ਨੇ ਕਿਹਾ ਦੇਸ਼ ਨੂੰ ਅਗਰ ਸਭ ਤੋਂ ਵੱਧ ਖਤਰਾ ਹੈ ਤੇ ਲਾਲ ਆਤੰਕ ਤੋਂ ਆ ਨੰਬਰ 3 ਜਿਹੜੇ ਇਹ 5 ਐਕਟਿਵਿਸਟ ਜਿਹਨੂੰ ਕਹਿ ਰਹੇ ਆਪਾਂ ਜਿਹੜੇ ਜਿਨ੍ਹਾਂ ਨੂੰ ਅੱਜ ਹਾਊਸ ਅਰੈਸਟ ਵਾਸਤੇ ਸੁਪਰੀਮ ਕੋਰਟ ਨੇ ਕਿਹਾ ਜਿਨ੍ਹਾਂ ਦੀ ਬੈਕਗ੍ਰਾਉਂਡ ਤੁਸੀਂ ਦੇਖੋਗੇ KPG ਇਹਨਾਂ ਤੇ 10-10 ਕਿਸੇ ਤੇ 6 ਕਿਸੇ ਤੇ 8 ਕੇਸ ਪਹਿਲਾਂ ਵੀ ਦਰਜ ਰਹੇ ਔਰ BJP ਦੀ ਸਰਕਾਰਾਂ 'ਚ ਨਹੀਂ ਰਹੇ UPA ਦੀ ਸਰਕਾਰ 'ਚ ਰਹੇ ਆ ਔਰ ਉਹ ਬਰੀ ਹੋਏ ਆ ਇਹ ਇਹ ਸ਼ੱਕ ਦੇ ਘੇਰੇ 'ਚ ਆਏ ਆ ਰਮਨ ਸਿੰਘ ਜੀ ਨੇ ਬੜਾ ਸਾਰੀਆਂ ਚੀਜ਼ਾਂ ਸਾਡੇ 'ਤੇ ਥੋਪੀਆਂ ਇਹਨਾਂ ਦੀ ਬੈਕਗ੍ਰਾਉਂਡ ਦੇਖੋ ਇਹਨਾਂ ਨੂੰ ਕਾਂਗਰਸ ਦੇ ਟਾਈਮ ਇਹਨਾਂ 'ਤੇ ਪਹਿਲਾਂ ਵੀ ਕੇਸ ਦਰਜ ਹੁੰਦੇ ਰਹੇ ਨੰਬਰ 1 ਜਿਹੜੀ ਰਜੀਵ ਗਦਾਰਾ ਨੇ ਗੱਲ ਕਹੀ ਹੈ ਤੁਸੀਂ ਉਸ ਲਾਈਨ ਨੂੰ ਵੱਡੀ ਕਰ ਰਹੇ ਹੋ ਨਹੀਂ ਰਜੀਵ ਗਦਾਰਾ ਨੇ ਕੀ ਗੱਲ ਕਹੀ ਮੈਂ ਰਜੀਵ ਗਦਾਰਾ ਜੀ ਨੂੰ ਇੱਕ ਗੱਲ ਨੂੰ ਕਰੈਕਟ ਕਰ ਰਹਾ ਇਹਨਾਂ ਨੇ ਕੰਟਰਡਿਕਟ ਮੈਨੂੰ ਕਰਤਾ ਵੀ ਸਰਕਾਰ ਮੈਂ ਹੋ ਸਕਦਾ ਉਹ 'ਚ ਗਲਤ ਹੋਵਾਂ ਸਰਕਾਰ ਸੰਵਿਧਾਨ ਦੇ ਅੰਤਰਗਤ ਦੇਸ਼ ਦਰੋਹੀ ਕੌਣ ਹੈ ਇਹ ਤੈਅ ਕਰੂਗੀ ਹੁਣ ਤੇ ਕਰੈਕਟ ਹੈ ਨਾ ਜੀ ਹੁਣ ਤੇ ਕਰੈਕਟ ਹੈ ਕੋਈ ਬੰਦਾ ਕਿਸ ਤਰ੍ਹਾਂ ਬਿਹੇਵ ਕਰਦਾ ਹੈ ਕੀ ਗੱਲ ਕਰਦਾ ਹੈ ਸਰਕਾਰ ਦਾ ਵਿਰੋਧ ਕਰਨਾ ਦੇਸ਼ ਦਰੋਹ ਨਹੀਂ ਗਾ ਮੈਂ ਕਦੋਂ ਕਿਹਾ ਤੁਸੀਂ ਕਿਹਾ ਆਈ ਐਮ ਨੋਟ ਰਿਅਲਾਈਜ਼ਿੰਗ ਕਿ ਤੁਸੀਂ ਕਿਹਾ ਸਰ ਪਰ ਹੋ ਕੀ ਰਿਹਾ ਇਸ ਸਟੇਟ ਦੀਆਂ ਏਜੰਸੀਆਂ ਇਹ ਲੰਬੀ ਫਹਿਰਿਸਤ ਹੈ ਹਰਿਆਣਾ ਦੇ ਵਿੱਚ ਕਾਂਡੇਲਾ ਕੇਸ ਹੋਇਆ ਸੀ ਕਿਸਾਨਾਂ ਦਾ ਅੰਦੋਲਨ ਦੇਸ਼ ਦਰੋਹ ਦੇ ਮੁਕਤੇ ਹੋਏ ਬਣੇ ਤਾਮਿਲਨਾਡੂ ਦੇ ਵਿੱਚ ਇੱਕ ਅੰਦੋਲਨ ਦੇ 5000 ਲੋਕਾਂ ਦੇ ਕੋਡਨ ਕੁਲਾਮ ਦੇ ਵਿੱਚ ਨਿਊਕਲੀਅਰ ਪਲਾਂਟ ਦੇ ਖਿਲਾਫ 5000 ਲੋਕਾਂ ਦੇ ਦੇਸ਼ ਦਰੋਹ ਜਿਵੇਂ ਤਰ੍ਹਾਂ ਵਿਦਿਅਕ ਸੰਸਥਾਵਾਂ 'ਚ ਚੱਲ ਜਾਓ ਨਾ JNU ਵਿੱਚ ਵੀ ਇਹੋ ਜਿਹਾ ਕੁਛ ਹੋ ਕੀਤਾ ਗਿਆ ਹੈਦਰਾਬਾਦ 'ਚ ਵੀ ਕੀਤਾ ਗਿਆ ਬਹੁਤ ਥਾਵਾਂ ਤੇ ਲਗਾਤਾਰ ਆ ਰਿਹਾ ਜਦੋਂ ਬੰਦਾ ਕੋਈ ਆਵਾਜ਼ ਚੁੱਕਦਾ ਜਿਹੜੀ ਸਰਕਾਰਾਂ ਨੂੰ ਪਸੰਦ ਨਹੀਂ ਉਹਨੂੰ ਦੇਸ਼ ਦਰੋਹ ਦਾ ਮੁਕਦਮਾ ਬਣਾ ਦਿੱਤਾ ਜਾਂਦਾ ਹੈ ਦੇਸ਼ ਦਰੋਹ ਬਾਰੇ ਕੋਰਟਸ ਨੇ ਬੜਾ ਸਾਫ਼ ਕਿਹਾ ਹੈ ਜਦੋਂ ਤੱਕ ਆਰਮ ਸਟਰਗਲ ਦੀ ਤਿਆਰੀ ਕਰਕੇ ਦੇਸ਼ ਦੇ ਵਿੱਚ ਸਰਕਾਰ ਨੂੰ ਉਖਾੜਨ ਦੀ ਕੋਸ਼ਿਸ਼ ਨਹੀਂ ਕਰਦਾ ਲੋਕਤੰਤਰਿਕ ਤਰੀਕੇ ਨਾਲ ਆਰਮਸ ਨਾਲ ਉਦੋਂ ਤੱਕ ਜਿੰਨੀ ਮਰਜ਼ੀ ਆਲੋਚਨਾ ਕਰੇ ਜੋ ਵੀ ਬੋਲੇ ਉਹ ਦੇਸ਼ ਦਰੋਹ ਨਹੀਂ ਹੋ ਸਕਦਾ ਇਹ ਸਰਕਾਰਾਂ ਦੇ ਕਹਿਣ ਤੇ ਜਾਂਚ ਏਜੰਸੀਆਂ ਕਲਮ ਕੇ ਇਸ ਕਲਮ ਤੇ ਜੁਗਾਨ ਦੇਸ਼ ਦਰੋਹੀ ਤੈਅ ਕਰ ਦਿੰਦੀਆਂ ਕਿ ਨਹੀਂ ਕਰਦੀਆਂ ਕਲਮ ਦੇ ਰਾਹੀਂ ਤੁਸੀਂ ਜੋ ਵੀ ਲਿਖੋ
ਤੁਸੀਂ ਜਵਾਨ ਨਾਲ ਜੋ ਵੀ ਬੋਲੋ, ਤੁਸੀਂ ਕੋਈ ਆਰਮ ਸਟਰਗਲ ਦੀ ਤਿਆਰੀ ਨਹੀਂ ਕਰ ਰਹੇ, ਇਹ ਕੋਈ ਦੇਸ਼ ਦਰੋ ਨਹੀਂ ਹੋ ਸਕਦਾ, ਕੋਈ ਦੇਸ਼ ਦਰੋ ਨਹੀਂ। ਮੈਂ ਛੋਟਾ ਬ੍ਰੇਕ ਨਾਲ ਬ੍ਰੇਕ ਤੇ ਸਰਕਾਰਾਂ ਪੁਲਿਸ ਤੋਂ ਹੀ ਕਰਵਾ ਰਹੀਆਂ ਨੇ। ਠੀਕ ਹੈ, ਮੈਂ ਛੋਟਾ ਬ੍ਰੇਕ ਨਾਲ ਬ੍ਰੇਕ ਤੋਂ ਵਾਪਸ ਆਵਾਂਗੇ। ਸਰਕਾਰਾਂ ਪੁਲਿਸ ਤੋਂ ਇਹ ਕਰਵਾ ਰਹੀਆਂ। ਜਗਜੀਤ ਜ਼ਰਬੀ ਸਾਹਿਬ ਜਦੋਂ ਕਹਿੰਦੇ ਆ ਚੁੱਪ ਰਹਿਣ ਵੀ ਨਹੀਂ ਦੇਣਾ, ਕੁਝ ਕਹਿਣ ਵੀ ਨਹੀਂ ਦੇਣਾ, ਤੇ ਫਿਰ ਇਹ ਚਰਚਾ ਹੋਰ ਮਹੱਤਵਪੂਰਨ ਹੋ ਜਾਂਦੀ ਹੈ ਕਿ ਤੁਹਾਨੂੰ ਚੁੱਪ ਵੀ ਨਹੀਂ ਰਹਿਣ ਦੇਣਾ ਤੇ ਕੁਝ ਕਹਿਣ ਵੀ ਨਹੀਂ ਦੇਣਾ। ਇਹ ਵਿਚਾਲੜਾ ਜਿਹਾ ਹਿੱਸਾ ਹੈਗਾ, ਉਹ ਸਾਨੂੰ ਲੋਕਤੰਤਰ ਦੀ ਆਜ਼ਾਦੀ ਦਾ ਮਾਣ ਮਹਿਸੂਸ ਨਹੀਂ ਕਰਾ ਰਿਹਾ, ਉਹ ਸਾਨੂੰ ਡਰਾ ਰਿਹਾ ਹੈਗਾ। ਜੇ ਡਰਨਾ ਹੈਗਾ ਤੇ ਫਿਰ ਬੋਲਣਾ ਬੰਦ ਕਰ ਦਿਓ, ਜੇ ਡਰਨਾ ਹੈਗਾ ਤਾਂ ਲਿਖਣਾ ਬੰਦ ਕਰ ਦਿਓ, ਪਰ ਮੈਂ ਕਹਿੰਦਾ ਕਲਮ ਵੀ ਕੋਲੇ ਰੱਖੋ ਤੇ ਜ਼ਬਾਨ ਨਾਲ ਬੋਲੋ ਵੀ। ਜੇ ਸਰਕਾਰਾਂ ਨੂੰ ਤੁਸੀਂ ਜਗਾਓਗੇ ਨਹੀਂ ਤੇ ਤੁਹਾਨੂੰ ਦਬਾਉਣਗੀਆਂ ਤੇ ਅਸੀਂ ਦਬਣਾ ਨਹੀਂ। ਫਿਰ ਤੋਂ ਵਾਪਸ ਆ ਰਹੇ ਭੀਮਾ ਕੋਰੇਗਾਓਂ ਹਿੰਸਾ ਮਾਮਲੇ 'ਚ 5 ਕਾਰਕੁਨਾਂ ਦੀ ਗ੍ਰਿਫਤਾਰੀ ਮਗਰੋਂ ਕੀਤੀ ਨਜ਼ਰਬੰਦੀ ਨੇ ਕਿਹੜੀ ਪਹਿਸ ਸ਼ੁਰੂ ਕੀਤੀ? ਮਾਲਵਿੰਦਰ ਸਿੰਘ ਕੰਗ, ਭਾਰਤੀ ਜਨਤਾ ਪਾਰਟੀ ਤੋਂ ਸਾਡੇ ਨਾਲ ਨੇ, ਯੂਥ ਹੈ, ਗਰਮ ਖੂਨ ਹੈਗਾ। ਮਾਲਵਿੰਦਰ ਸਿੰਘ ਕੰਗ, ਵੱਡੇ ਲੀਡਰਾਂ ਨੂੰ ਜਾਣ ਦਾ ਖਤਰਾ, ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਖਤਰਾ ਹੈਗਾ? ਦੇਖੋ, ਜਿਹੜੀਆਂ ਗੱਲਾਂ ਪਿੱਛੇ ਜੇ ਨਿਕਲ ਕੇ ਆਈਆਂ, ਜਿਹੜੀ ਚਿੱਠੀ ਮਿਲੀ, ਥ੍ਰੈਟ ਤਾਂ ਰਹਿੰਦੀ ਆ। ਲੀਡਰ ਵੱਡਾ ਹੋਵੇ ਛੋਟਾ ਹੋਵੇ, ਥ੍ਰੈਟ ਹੋਣਾ ਤਾਂ ਕੋਈ ਸਪੈਸ਼ਲ ਗੱਲ ਨਹੀਂ ਹੈ। ਔਰ ਜਿਹੜਾ ਮੋਦੀ ਜੀ ਦੇ ਕੇਸ 'ਚ ਪਿੱਛੇ ਜਿਹੜੀ ਸਿਕਿਉਰਿਟੀ ਏਜੰਸੀਆਂ ਨੇ ਸ਼ੰਕਾ ਜਤਾਈ ਸੀ, ਉਸ ਚੀਜ਼ ਨੂੰ ਵੀ ਇਹਨਾਂ ਜੋੜ ਕੇ ਦੇਖਿਆ ਜਾ ਰਿਹਾ ਹੈ। ਕੋਰੇਗਾਓਂ ਨਾਲ ਜਿਹੜਾ ਉੱਥੇ ਵੀ 9 ਮਹੀਨੇ ਪਹਿਲਾਂ ਜਿਹੜਾ ਹੋਇਆ, ਮਿਸਹੈਪਨਿੰਗ ਹੋਈ, ਅਨਫੋਰਚੁਨੇਟ ਡੈਥ ਵੀ ਹੋਈ, ਅਤੇ ਮੇਰਾ ਮਤਲਬ ਹੈ ਵੀ ਥ੍ਰੈਟ ਤਾਂ ਰਹਿੰਦਾ, ਸੁਭਾਵਿਕ ਜੀ ਗੱਲ ਹੈ। ਪ੍ਰਧਾਨ ਮੰਤਰੀ ਇੰਨਾ ਹਾਈਟੈਕ ਹੋ ਕੇ ਜੇ ਸਾਨੂੰ ਸਾਡੇ ਦੇਸ਼ ਦੇ ਮੁਖੀ ਨੂੰ ਜਾਣ ਦਾ ਖਤਰਾ, ਫਿਰ ਅਸੀਂ ਕਿਵੇਂ ਆਪਦੇ ਆਪ ਨੂੰ ਸਿਕਿਓਰ ਸਮਝ? ਕਹਿ ਰਿਹਾ ਵੀ ਸ਼ੰਕਾ ਜ਼ਾਹਿਰ ਕੀਤੀ, ਥ੍ਰੈਟ ਤੇ ਰਹਿੰਦਾ ਹੈ। ਇਹ ਪਹਿਲੇ ਪ੍ਰਧਾਨ ਮੰਤਰੀ ਨਹੀਂ ਹੈ, ਪਹਿਲਾਂ 2019 ਨਾਲ ਤਾਂ ਨਾ ਜੋੜੀਏ, 2019 ਨਾਲ ਤਾਂ ਨਾ ਜੋੜੀਏ। ਨਹੀਂ, 2019 ਨਾਲ ਨਹੀਂ, ਮੇਰੇ ਦੇਖੋ, ਅਸੀਂ ਪਹਿਲਾਂ ਵੀ ਦੇਖੋ, ਪੰਜਾਬ ਦੇ ਮੁੱਖ ਮੰਤਰੀ ਵੀ ਮਾਰੇ ਗਏ ਸੀ ਇਸ ਤਰੀਕੇ ਨਾਲ, ਦੇਸ਼ ਦੇ ਪ੍ਰਧਾਨ ਮੰਤਰੀ 2 ਇਸ ਤਰੀਕੇ ਨਾਲ। ਥ੍ਰੈਟ ਹੋਣਾ ਇੱਕ ਕੋਈ ਸਪੈਸ਼ਲ ਸਪੈਸ਼ਲ ਕੇਸ ਨਹੀਂ ਹੈ ਮੋਦੀ ਜੀ ਦਾ। ਔਰ ਇਹ ਤਾਨਾ ਬਾਨਾ ਸਿਕਿਉਰਿਟੀ ਏਜੰਸੀ ਦਾ ਐਡਾ ਵੱਡਾ, ਉਹਨਾਂ ਕੋਲ ਕੁਛ ਨਾ ਕੁਛ, ਉਹਨਾਂ ਦੇ ਹੱਥ ਕੁਛ ਲੱਗਦੀ ਹੈ, ਕੋਈ ਸਬੂਤ ਲੱਗਦਾ ਹੈ, ਕੋਈ ਸ਼ੰਕਾ? ਦੇਸ਼ 'ਚ ਹੀ ਖਤਰਾ ਹੈ ਜਾਂ ਜਿਹੜੇ 54 ਦੇਸ਼ਾਂ ਦੀ ਯਾਤਰਾ ਕੀਤੀ ਉਹਨਾਂ 'ਚ ਵੀ ਖਤਰਾ ਮਹਿਸੂਸ ਹੋਇਆ? ਦੇਖੋ, ਜਦੋਂ ਬਾਹਰ ਜਾਂਦਾ ਹੈ ਕੋਈ ਵੀ ਰਾਸ਼ਟਰ ਦਾ, ਦੇਸ਼ ਦਾ ਮੁਖੀਆ, ਤੇ ਕੋਈ ਵੀ ਕਿਸੇ ਮੁਲਕ ਦਾ ਵੀ ਹੋਵੇ, ਸਿਕਿਉਰਿਟੀ ਏਜੰਸੀਆਂ ਤਾਂ ਅਲਰਟ ਰਹਿੰਦੀਆਂ। ਆ ਰਹੇ ਅਰਜੀਵ ਤਰ ਆ ਰਹੇ। ਰਮਨ ਸੁਬਰਮਨ ਸਾਹਿਬ, ਤੁਹਾਨੂੰ ਵੀ ਲੱਗਦਾ ਕਿ ਦੇਸ਼ ਦੇ ਮੁਖੀ ਨੂੰ ਖਤਰਾ ਹੋ ਸਕਦਾ? ਦੇਖੋ, ਇਹ ਤਾਂ ਜਿਹੜੀਆਂ ਨਾ, ਕਿਉਂਕਿ ਤੁਸੀਂ ਤਾਂ ਇਹ ਦੌਰ ਦੇਖ ਚੁੱਕੇ ਹੋ। ਸਰ, ਮੇਰੀ ਗੱਲ ਸੁਣੋ, ਜਦੋਂ ਵੀ ਤੁਸੀਂ ਇੱਕ ਇੰਪੋਰਟੈਂਟ ਪੋਜੀਸ਼ਨ 'ਤੇ ਹੁੰਦੇ ਹੋ, ਕੌਨਸਪੀਰੇਸੀਜ਼ ਐਂਡ ਕਾਊਂਟਰ ਕੌਨਸਪੀਰੇਸੀਜ਼ ਰਹਿੰਦੀਆਂ ਵੈਂ, ਉਹਦੇ ਲਈ ਸਾਡੀਆਂ ਜਿਹੜੀਆਂ ਸਿਕਿਉਰਿਟੀ ਏਜੰਸੀਜ਼ ਆ, ਉਹਨਾਂ ਕੋਲ ਇਨਪੁੱਟਸ ਆਉਂਦੇ ਰਹਿੰਦੇ ਹੈਗੇ ਆ, ਔਰ ਉਹਦੇ ਅਕੋਰਡਿੰਗਲੀ ਉਹ ਉਸ ਨੂੰ ਟੈਕਲ ਵੀ ਕਰਦੇ ਹੈਗੇ ਆ। ਜਿਹੜੀਆਂ ਵੀ VVIPs ਹੁੰਦੇ ਆ, VVIPs ਤਾਂ ਹੀ Z+, Z+, Y ਸਾਰੀਆਂ ਸਿਕਿਉਰਿਟੀਜ਼ ਆਪਣੇ ਚੀਜ਼ਾਂ। Having said that, there is always a, ਦੇਖੋ ਮੈਂ ਇੱਕ ਇਹਦੇ ਲਈ ਇੱਕ ਛੋਟੀ ਜਿਹੀ ਗੱਲ ਸੁਣਾ, ਜਦੋਂ ਅਬਰਾਹਮ ਲਿੰਕਨ ਨੂੰ ਮਾਰ ਦਿੱਤਾ, ਸੋਰੀ, ਜਾਨ ਐਫ ਕੈਨੇਡੀ ਨੂੰ ਮਾਰ ਦਿੱਤਾ ਗਿਆ, ਲਿੰਡਾ ਜੌਨਸਨ ਉਸ ਤੋਂ ਬਾਅਦ ਬਣੇ ਉੱਥੋਂ ਦੇ ਅਮੈਰੀਕਾ ਦੇ ਪ੍ਰਧਾਨ ਮੰਤਰੀ, ਸੋਰੀ ਪ੍ਰੈਜ਼ੀਡੈਂਟ, ਅਤੇ ਉਹਦੇ ਲਈ ਸਿਕਿਉਰਿਟੀ ਏਜੰਸੀਜ਼ ਨੇ ਜਦੋਂ ਬੜਾ ਹਾਈ ਤੋਬਾ, ਜਦੋਂ ਉਹਨਾਂ ਨੇ ਲਿੰਕਨ ਹਾਲ ਦੇ ਵਿੱਚ ਬੋਲਣ ਲੱਗੇ ਤਾਂ ਬੜੀ ਹਾਈ ਤੋਬਾ, ਉੱਥੇ ਬੜੀ ਕਮੋਸ਼ਨ ਜਿਹਾ ਸੀਗਾ ਕਿ ਕੁਝ ਸਾਰਾ ਮਾਹੌਲ ਗਮਗੀਨ ਸੀ। ਅਤੇ ਉਹਨਾਂ ਨੇ ਉਸ ਟਾਈਮ ਕਿਹਾ ਇਹ ਗੱਲ, ਕਹਿੰਦਾ ਦ ਮੂਮੈਂਟ ਅ ਪਰਸਨ ਇਜ਼ ਰੈਡੀ ਟੂ ਟ੍ਰੇਡ ਇਜ਼ ਲਾਈਫ ਫੋਰ ਮਾਈਨ, ਆਈ ਐਮ ਅ ਡੈਡ ਮੈਨ। ਐਂਡ ਤੁਸੀਂ ਦੇਖਿਆ ਵੈ ਕਿ ਰਾਜੀਵ ਗਾਂਧੀ ਦੇ ਕੇਸ ਦੇ ਵਿੱਚ ਇੱਕ ਜਦੋਂ ਹਿਊਮਨ ਬੰਬ ਬਣ ਕੇ ਆ ਗਿਆ, ਜਾਂ ਜੇ ਬੇਅੰਤ ਸਿੰਘ ਉਹਨਾਂ ਦੇ ਕੇਸ 'ਚ ਕੋਈ ਹਿਊਮਨ ਬੰਬ ਬਣ ਕੇ ਆ ਗਿਆ, ਐਂਡ ਉਹ ਬ੍ਰੀਚ ਕਰ ਗਿਆ, ਐਂਡ ਹੀ ਕੈਨ ਆਲਵੇਜ਼ ਕਿਲ ਅ ਪਰਸਨ ਹਾਊਸ ਐਵਰ ਪਾਵਰਫੁਲ ਹੀ ਮੈਂ। ਅੱਜ ਦੀ ਡਿਬੇਟ ਨੂੰ ਅਸੀਂ ਨਾ ਥੋੜ੍ਹਾ ਜਿਹਾ, ਮੈਂ ਥੋੜ੍ਹੀ ਜਿਹੀ ਡਿਬੇਟ ਨੂੰ ਪ੍ਰੋਪਰ ਦੁਬਾਰਾ ਉਸ ਫਰੇਮ 'ਚ ਲੈ ਕੇ ਆਉਣਾ ਚਾਹੁੰਦਾ ਜਿਸ 'ਤੇ ਅੱਜ ਸਾਰਾ ਜਿਹੜਾ ਹਾਈ ਤੋਬਾ ਮੱਚੀ ਹੋਈ ਹੈ। ਦੇਖੋ, ਜਿਹੜੀ ਇਹ ਜਿਹੜੀ ਡਿਬੇਟ ਹੋਈ ਹੈ, ਇਹ ਕੋਰੇਗਾਓਂ ਵਾਲੇ, ਭੀਮਾ ਕੋਰੇਗਾਓਂ ਵਾਲੇ ਕੇਸ ਦੇ ਵਿੱਚ ਹੋਈ ਹੈਗੀ ਹੈ, ਉਹਦੇ ਵਿੱਚ ਨਾ ਐਕਚੁਲੀ 2 FIR ਹੋਈਆਂ ਸੀਗੀਆਂ। ਪਹਿਲੀ FIR ਤਾਂ ਜਿਹੜੀ ਅਨੀਤਾ ਰਵਿੰਦਰਾ ਸਾਲਵੇ ਸੀਗੀ, ਉਸਨੇ ਕੀਤੀ ਸੀਗੀ, ਉਸਨੇ 2 ਜਨਵਰੀ ਨੂੰ ਕੀਤੀ, ਕਿਉਂਕਿ 1 ਜਨਵਰੀ ਦਾ ਇਹਨਾਂ ਦਾ ਫੰਕਸ਼ਨ ਹੁੰਦਾ, ਇਹਨਾਂ ਦਾ ਮੇਨ ਵਿਜੇ ਸਤੰਭ ਕਰਕੇ ਫੰਕਸ਼ਨ ਹੁੰਦਾ ਵੈ। ਔਰ ਫਿਰ ਉਹਦੇ ਵਿੱਚ ਉਹ ਮਿਸਟਰ ਭਿੱਡ, ਇੱਥੇ ਇਹਨਾਂ ਦੇ ਇੱਕ ਐਕਟੀਵਿਸਟ ਹੈਗੇ ਨੇ ਭਿੱਦੇ ਐਂਡ ਏਕ ਬੋਤੇ ਨੂੰ, ਉਹਨਾਂ ਨੇ ਨਾਮ ਦਿੱਤਾ ਕਿ ਇਹ ਬੰਦਿਆਂ ਨੇ ਮੇਰੇ ਨਾਲ ਮੋਲੈਸਟੇਸ਼ਨ ਕੀਤੀ ਜਾਂ ਮੇਰੇ ਨਾਲ ਬਦਸਲੂਕੀ ਕੀਤੀ, ਅਤੇ ਉਹਨਾਂ 'ਤੇ ਇੱਕ FIR ਹੋਈ। ਐਂਡ ਦ ਬਿਊਟੀ ਆਫ ਦ ਕੇਸ ਇਜ਼ ਕਿ ਕੇਸ ਜਿਹੜਾ ਵੈ ਕਲੋਜ਼ ਹੋ ਗਿਆ, ਬਿਕੋਜ਼ ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜੀ ਲੇਡੀ ਹੈ, ਉਹਨੇ ਬਾਅਦ 'ਚੋਂ ਕਹਿ ਬਿਆਨ ਦੇ ਦਿੱਤਾ ਅੰਡਰ ਪ੍ਰੈਸ਼ਰ ਡਿਊਰੈਸ ਜੋਵੇਂ ਵੀ ਇਹ, ਵੀ ਮੈਂ ਤਾਂ ਉੱਥੇ ਸੁਣਿਆ ਸੀਗਾ, ਇਹਨਾਂ ਦਾ ਨਾਮ ਤਾਂ ਲਿੱਤਾ ਸੀ, ਮੈਂ ਇਹਨਾਂ ਨੂੰ ਦੇਖਿਆ ਨਹੀਂ। ਤਾਂ ਪਰ ਇੱਕ ਸੈਕਿੰਡ ਕੇਸ ਹੈ ਜਿਹਦੇ ਕੇਸ ਦੇ ਵਿੱਚ ਅੱਜ 9 ਮਹੀਨੇ ਬਾਅਦ ਇਹਨਾਂ ਨੂੰ ਫੜਿਆ ਜਾਂਦਾ ਪਿਆ ਹੈਗਾ ਵੈ, ਉਹ ਦਾਮਗੁੜੇ ਨੇ ਜਿਹੜੀ ਹੈ ਇੱਕ FIR ਕਰਾਈ ਹੈਗੀ ਹੈ। ਉਸ FIR ਦੇ ਵਿੱਚ ਇਹਨਾਂ ਐਕਟੀਵਿਸਟ ਬੰਦਿਆਂ ਦਾ ਨਾਂ ਆਇਆ ਵੈ, ਔਰ ਇਹਨਾਂ ਐਕਟੀਵਿਸਟ ਬੰਦਿਆਂ ਦੇ ਜਿਹੜੇ ਨਾਂ ਆਏ ਆ, ਔਰ ਉਸ ਤੋਂ ਬਾਅਦ ਉਹ ਬੰਦੇ ਜਿਹੜੇ ਅੱਜ ਅਰੈਸਟ, ਉਹਨਾਂ ਦੇ ਨਾਲ ਫਰਦਰ ਇੱਕ ਲਿੰਕ ਦੇ ਨਾਲ ਉਹਨਾਂ ਨੂੰ ਅਸਟੈਬਲਿਸ਼ ਕੀਤਾ ਜਾਂਦਾ। ਮੇਰਾ ਕਹਿਣ ਦਾ ਮਕਸਦ ਇਹ ਵੈ ਕਿ ਇੱਕ ਤਾਂ ਹੁੰਦਾ ਵੈ ਕਿ ਬਿਲਕੁਲ ਉਸੇ ਟਾਈਮ ਜਿਹੜੀ ਗੱਲ ਹੋਈ ਔਰ ਉਸੇ ਟਾਈਮ ਉਸ ਗੱਲ ਨੂੰ ਰਿਜ਼ੋਲਵ ਕਰ ਲਿਆ ਗਿਆ,
ਉਹਦੇ ਵਿੱਚ ਜਿਹੜੇ ਉਹਨਾਂ ਇੱਕ ਬਹੁਤ ਔਰ ਜਿਹੜੇ ਛਿੱਡੇ ਹੈਗੇ ਸੀਗੇ ਬੀਦੇ ਸੀਗੇ ਜਿਹੜੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਬਿਕੋਜ਼ ਉਹਨਾਂ ਦੇ ਜਿਹੜੇ ਲਿੰਕਸ ਹੈਗੇ ਆ ਬੀਜੇਪੀ ਔਰ RSS ਦੇ ਨਾਲ ਹੈਗੇ ਆ ਉਹ ਬੰਦੇ ਜਿਹੜੇ ਆ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਵੈ ਮੋਦੀ ਸਾਹਿਬ ਦੀਆਂ ਰੈਲੀਆਂ ਦੇ ਉੱਤੇ ਉਹਨਾਂ ਨੂੰ ਹਾਰ ਪਵਾਏ ਜਾਂਦੇ ਆ ਉਹ ਬੰਦੇ ਆਪਣੇ ਆਪ ਦੇ ਵਿੱਚ ਇੱਕ ਬੜੇ ਵੱਡੇ ਜਿਹੜੇ ਹੈਗੇ ਸੋਸ਼ਲ ਵਰਕਰ ਕਮ ਪੋਲੀਟੀਕਲ ਐਕਟੀਵਿਸਟ ਮੇਰਾ ਕਹਿਣ ਦਾ ਮਕਸਦ ਤੁਹਾਨੂੰ ਸਮਝਣ ਦੀ ਲੋੜ ਹੈ ਕਿ ਇਹ ਜਿਹੜਾ 9 ਮਹੀਨੇ ਬਾਅਦ ਕੈਲਕੂਲੇਟਡ ਸਟੈਪ ਹੋਇਆ ਵੈ ਇਹ 9 ਮਹੀਨੇ ਬਾਅਦ ਅੱਜ ਕਿਉਂ ਹੋ ਰਿਹਾ ਵੈ 2019 ਨਾਲ ਜੋੜ ਕੇ ਦੇਖਿਆ ਜਾਣਾ ਚਾਹੀਦਾ ਹਾਂਜੀ 2019 ਨਾਲ ਜੋੜ ਕੇ ਦੇਖੀਏ ਇਹਨੂੰ ਇਹ ਜੋ ਕੁਝ ਹੋ ਰਿਹਾ ਹੋਇਆ 2019 ਲਈ ਰਿਹਾ ਜੀ ਰਾਜੀਵ ਦਾਰਾ ਸਾਹਿਬ ਹੁਣ ਜਿਹੜੇ ਲਿਖਦੇ ਹੈਗੇ ਆ ਜਿਹੜੇ ਪੱਤਰਕਾਰਤਾ ਕਰਦੇ ਹੈਗੇ ਜਿਹੜੇ ਕਵੀ ਹੈਗੇ ਆ ਉਹਨਾਂ ਦੇ ਸਹਾਰੇ ਹੁਣੇ ਚੋਣਾਂ ਲੜੀਆਂ ਜਾਣਗੀਆਂ 2019 ਦੀਆਂ ਇਹੋ ਜਿਹਾ ਮਾਹੌਲ ਪੈਦਾ ਕੀਤਾ ਜਾਵੇ ਇੱਕ ਇਹਦੇ 'ਚ ਮੈਂ ਥੋੜ੍ਹੀ ਛੋਟੀ ਮੈਂ ਇਸ 'ਤੇ ਜਵਾਬ ਦੇ ਦਿਆਂ ਇਹ ਬੜੀ ਅੱਛੀ ਗੱਲ ਹੈ ਕਿ ਇਹ ਸਭ ਕੁਝ ਹੋ ਰਿਹਾ ਵੈ ਔਰ ਹਿੰਦੁਸਤਾਨ ਦਾ ਜਿਹੜਾ ਇਹਨਾਂ ਨੂੰ ਸਮਝ ਨਹੀਂ ਆ ਰਿਹਾ ਨਾ DNA ਔਰ ਥੱਲੇ ਵਾਲਾ ਜਿਹੜਾ ਇਹਨਾਂ ਅੰਡਰਕਰੰਟ ਸਮਝ ਨਹੀਂ ਆ ਰਿਹਾ 2019 ਦੇ ਵਿੱਚ ਇਹ 282 'ਤੇ ਆਏ ਨਾ ਇਹ 2 ਸੀਟਾਂ ਤੋਂ ਚੱਲੇ ਹੋਏ ਆ ਇਹ ਸ਼ਾਇਦ ਹੋ ਸਕਦਾ ਵੈ ਵੀ 2 ਸੀਟਾਂ 'ਤੇ ਵਾਪਸ ਆਉਣ ਹਰਜੀਤ ਦਾਰਾ ਸਾਹਿਬ SP KP ਜੀ ਇੱਕ ਤਾਂ ਪੂਰੀ ਗੱਲ ਨੂੰ ਸਿਰਫ ਇਸ ਤਰ੍ਹਾਂ ਗੱਲ ਕਰ ਲੈਣਾ ਇਸ ਮੁੱਦੇ 'ਤੇ ਇਹ ਤਾਂ ਬਹੁਤ ਆਸਾਨ ਹੈ ਵਿਪਕਸ਼ 'ਚ ਹੁਣ ਤੋਂ ਤੁਸੀਂ ਕਹਿ ਦਿਓ ਸਰਕਾਰ ਸਿਰਫ ਇਸ ਕਰਕੇ ਕਰ ਰਹੀ ਹੈ ਅਸਲ 'ਚ BJP ਅਤੇ RSS ਦਾ ਟਾਰਗੇਟ ਸਿਰਫ 2019 ਨਹੀਂ ਇਹਨਾਂ ਦਾ ਟਾਰਗੇਟ ਸਮਾਜ ਨੂੰ ਬਿਲਕੁਲ ਡਿਵਾਈਡ ਕਰਨ ਦਾ ਹੈ ਉਹ ਕਿਤੇ 2019 ਤੋਂ ਅੱਗੇ ਜਾਂਦਾ ਹੈ ਸਮਾਜ ਦੇ ਵਿੱਚ ਲੰਬਾ ਪਲਾਨ ਹੈ ਬਿਲਕੁਲ ਅਲਟੀਮੇਟਲੀ ਏਜੰਡਾ ਪੋਲੀਟੀਕਲ ਹੈ ਨਹੀਂ ਪੋਲੀਟੀਕਲ ਤਾਂ ਜੋ ਵੀ ਕਰਦੇ ਨੇ ਸਾਰੇ ਸਮਾਜ ਨੂੰ ਇਸ ਲਈ ਡਿਵਾਈਡ ਕਰਨਾ ਮੈਂ ਕਿ ਵੀ ਪੋਲੀਟੀਕਲ ਜਿਹੜਾ ਗ੍ਰਿਫਤਾਰੀਆਂ ਨੂੰ ਸਪੋਰਟ ਕਰਨਾ ਤੇ ਗ੍ਰਿਫਤਾਰੀਆਂ ਦਾ ਵਿਰੋਧ ਕਰਨਾ ਦੋਵੇਂ ਪੋਲੀਟੀਕਲ ਹੈ ਆਵਾਜ਼ ਉਠਾਉਣਾ ਲਿਖਣਾ ਬੋਲਣਾ ਸਭ ਪੋਲੀਟੀਕਲ ਹੈ ਮੇਰੀ ਤਾਂ ਪੋਲੀਟਿਕਸ ਦੀ ਸਮਝ ਮੈਂ ਉਸ ਤੇ ਗੱਲ ਕਰ ਰਿਹਾ ਜੀ ਪਰ 2019 ਤੋਂ ਅੱਗੇ ਇਸ ਤਰ੍ਹਾਂ ਹੈਗਾ ਕਿ ਜਿਸ ਤਰ੍ਹਾਂ ਦਾ ਸਮਾਜ ਨਿਰਮਿਤ ਕਰ ਰਹੇ ਨੇ ਜਿਸ ਤਰ੍ਹਾਂ ਦੇ ਮੁਹਾਵਰੇ ਚੱਲ ਰਹੇ ਨੇ ਲਗਾਤਾਰ ਇਹ ਜਿਵੇਂ ਰਮਨ ਜੀ ਨੇ ਕਿਹਾ ਕਿ 9 ਮਹੀਨੇ ਬਾਅਦ ਕਿਉਂ ਮੈਂ ਕਹਿੰਦਾ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਖਤਰਾ ਹੋਵੇ ਕਿਤੇ ਸਾਜਿਸ਼ ਹੋ ਰਹੀ ਹੋਵੇ ਉਹਦੇ ਤਾਰ ਸ਼ੁਰੂ ਹੋਣ ਤੋਂ 9 ਸਾਲ ਬਾਅਦ ਵੀ ਨਿਕਲਦੇ ਹੋਣ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਹੈ ਦੋਸ਼ੀਆਂ ਦੇ ਖਿਲਾਫ਼ ਸਖ਼ਤ ਕਾਰਵਾਈ ਹੋਣੀ ਚਾਹੀਦੀ ਹੈ ਬਟ ਇੱਥੇ ਜਿਹੜਾ ਕੇਸ ਹੈ ਇਹਦੇ 9 ਮਹੀਨੇ ਹੋਏ ਜਾਂ 9 ਦਿਨ ਸੀਗੇ ਹਾਲੇ ਤੱਕ ਜਿਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਦੇ ਖਿਲਾਫ਼ ਕੋਈ ਐਵੀਡੈਂਸ ਨਹੀਂ ਹੈ ਕੋਈ ਕਨੈਕਸ਼ਨ ਨਹੀਂ ਹੈ ਇਸ ਕਰਕੇ ਤੁਸੀਂ ਸਿਰਫ 9 ਮਹੀਨੇ ਇੰਪੋਰਟੈਂਟ ਨਹੀਂ ਗੇ ਉਹਨਾਂ ਦੇ ਖਿਲਾਫ਼ ਕੋਈ ਐਵੀਡੈਂਸ ਨਹੀਂ ਹੈਗੀ ਇਹ ਇੰਪੋਰਟੈਂਟ ਹੈ ਤੇ ਜਿਹੜੀ ਕੋਰਟ ਦੇ ਵਿੱਚ ਪੁਲਿਸ ਨਹੀਂ ਦੱਸ ਪਾਈ ਮੈਜਿਸਟ੍ਰੇਟ ਕੋਲ ਨਹੀਂ ਦੱਸ ਪਾਈ ਹਾਈ ਕੋਰਟ 'ਚ ਦੱਸ ਨਹੀਂ ਪਾਈ ਸੁਪਰੀਮ ਕੋਰਟ 'ਚ ਨਹੀਂ ਦੱਸ ਪਾਏ ਕਿ ਸਾਡੇ ਕੋਲ ਐਵੀਡੈਂਸ ਕੀ ਸੀ ਨਾ ਸਿਰਫ ਇਹਨਾਂ ਦੇ ਖਿਲਾਫ਼ ਜਿਹੜੀ 5 ਗ੍ਰਿਫਤਾਰੀਆਂ ਪਹਿਲਾਂ ਹੋਈਆਂ ਸੀ ਉਹਨਾਂ ਬਾਰੇ ਵੀ ਨਹੀਂ ਦੱਸ ਪਾਏ ਹਾਲਤ ਇਹ ਹੋ ਗਈ ਹੈ ਕਿ ਇੱਕ TV ਚੈਨਲ ਸੁਧਾ ਭਾਰਦਵਾਜ ਦੇ ਖਿਲਾਫ਼ ਜੁਲਾਈ ਦੇ ਵਿੱਚ ਇੱਕ ਚਿੱਠੀ ਪ੍ਰਚਾਰਿਤ ਕਰਨੀ ਸ਼ੁਰੂ ਕਰ ਦਿੰਦਾ ਤੇ ਉਹ ਇਸ ਚਿੱਠੀ ਨੂੰ ਹਰ ਵਾਰ ਜਾਂਦਾ 2017 ਦੀ ਚਿੱਠੀ ਦੀ ਗੱਲ ਕਰ ਰਹੇ ਤੁਸੀਂ ਹਾਂ ਤੇ ਆ ਪਿਛਲੇ ਜੁਲਾਈ 'ਚ ਕੀਤਾ ਜਾਂਦਾ ਹੈ ਤੇ ਉਸੇ ਦੇ ਆਧਾਰ ਤੇ ਹੁਣ ਗ੍ਰਿਫਤਾਰੀਆਂ ਕਰਨ ਲੱਗ ਪਏ ਤੁਸੀਂ ਉਹ ਸੁਧਾ ਭਾਰਦਵਾਜ ਜਿਹੜੀ ਲਗਾਤਾਰ ਆਵਾਜ਼ ਰੱਖ ਰਹੀ ਹੈ ਬਿਲਕੁਲ ਸਾਫ਼ ਪਾਲਿਸੀ ਹੈ ਕਿ ਮੈਂ ਤਾਂ ਇਸ ਵਾਰ ਕੀਤਾ ਸੀਗਾ ਵੀ ਇਹ ਉਹਨਾਂ ਦੀ ਗੱਲ ਕਰ ਰਿਹਾ ਇਸ ਏਜੰਡੇ ਵਿੱਚ ਸੈੱਟ ਕੀਤਾ ਜਾ ਰਿਹਾ ਕਿ ਏਜੰਡਾ ਸੈੱਟ ਕੀਤਾ ਜਾ ਰਿਹਾ ਦੋਵੇਂ ਗੱਲਾਂ ਨਾਲ ਨਾਲ ਕੀਤੀ ਜਾ ਰਹੀ ਹੈ ਨਹੀਂ ਫਟਾਫਟ ਵਾਲੀ ਗੱਲ ਨਹੀਂ ਇਹ ਗੱਲ ਬੜੀ ਗੰਭੀਰਤਾ ਨਾਲ ਕਹਿਣ ਵਾਲੀ ਹੈ ਡੀਮੋਨੇਟਾਈਜੇਸ਼ਨ ਦਾ ਜਦੋਂ ਰੌਲਾ ਬਹੁਤ ਪੈ ਗਿਆ ਉਦੋਂ ਤੁਹਾਨੂੰ ਯਾਦ ਹੋਣਾ ਮੈਂ ਵੀ ਇੱਕ ਪਬਲਿਕ ਸਪੀਚ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਨੇ ਕਿਹਾ ਕਿ ਬੜੇ ਬੜੇ ਲੋਕ ਮੇਰੇ ਕੋਲ ਮਾਰਨਾ ਚਾਹਤੇ ਹੈ ਮੇਰੇ ਕੋਲ ਖਤਮ ਕਰਨਾ ਚਾਹਤੇ ਹੈ ਮੈਨੂੰ ਐਲੀਮੀਨੇਟ ਕਰਨਾ ਚਾਹੁੰਦੇ ਆ ਵੀ ਮੈਂ ਉਹਨਾਂ ਨਾਲ ਲੜੂੰਗਾ ਜਦੋਂ ਇਹੀ ਸਵਾਲ ਉਹਨਾਂ ਕੋਲੋਂ ਪਾਰਲੀਮੈਂਟ 'ਚ ਪੁੱਛਿਆ ਗਿਆ ਵੀ ਐਜ਼ ਅ ਪ੍ਰਾਈਮ ਮਿਨਿਸਟਰ ਕਿਉਂਕਿ ਤੁਹਾਡੇ ਕੋਲ ਹਰ ਤਰ੍ਹਾਂ ਦੀ ਇੰਟੈਲੀਜੈਂਸ ਆ ਉਹ ਕਿਹੜੇ ਕਿਹੜੇ ਵੱਡੇ ਵੱਡੇ ਲੋਕ ਹੈ ਕਿ ਜਿਹੜੇ ਤੁਹਾਨੂੰ ਮਾਰਨ ਦੀ ਗੱਲ ਕਰਨੇ ਪਏ ਹੈ ਹੀ ਵਾਜ਼ ਮਮ ਔਨ ਅੱਜ ਤੱਕਰ ਨਾ BJP ਨਾ ਇਹਨਾਂ ਦੇ ਜਿਹੜੇ ਸਹਿਯੋਗੀ ਹੈ ਨਾ ਹੋਮ ਮਿਨਿਸਟਰ ਦੱਸ ਸਕਿਆ ਵੀ ਕਿਹੜੇ ਬੰਦਿਆਂ ਦੀ ਸਾਜਿਸ਼ ਹੈ ਸੰਦਰਭ ਹੋਰ ਹੋਵੇ ਨਹੀਂ ਸੰਦਰਭ ਦੀ ਗੱਲ ਹੀ ਨਹੀਂ ਪ੍ਰਾਈਮ ਮਿਨਿਸਟਰ ਇੰਨੀ ਲੂਜ਼ ਸਟਾਕ ਕਰ ਜਾਵੇ ਕਿ ਮੈਨੂੰ ਮਾਰਨ ਦਾ ਖਤਰਾ ਹੈਗਾ ਵੈ ਔਰ ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਲੂਜ਼ ਸਟਾਕ ਕਰ ਜਾਵੇ ਹਰੀਸ਼ ਮਹਿਲਾ ਸਾਹਿਬ ਮੇਰਾ ਸਵਾਲ ਇਹ ਹੈ ਪ੍ਰਧਾਨ ਮੰਤਰੀ ਸਾਹਿਬ ਇਹਨਾਂ ਮੁੱਦਿਆਂ ਤੇ ਬੋਲਦੇ ਕਿਉਂ ਨਹੀਂ ਸਰ ਇਹ 4 ਸਾਲ ਦੀ ਸਾਇਲੈਂਸ ਹੈ ਲਗਾਤਾਰ ਇੱਕ ਮੁੱਦੇ ਤੇ ਨਹੀਂ ਕਿੰਨੇ ਮੁੱਦਿਆਂ ਤੇ ਪ੍ਰਧਾਨ ਮੰਤਰੀ ਜੀ ਤਾਂ ਬੋਲਦੇ ਆ ਸਿਰਫ ਜਦੋਂ ਕੈਮਰਾ ਲੱਗਿਆ ਹੁੰਦਾ 4 ਘੰਟੇ ਭਾਸ਼ਣ ਦੇਣਾ ਹੁੰਦਾ ਰੈਲੀ ਸਟਾਈਲ 'ਚ ਬੋਲਦੇ ਆ ਜਦੋਂ ਉਹਨਾਂ ਦੀ ਹੈਗੀ ਹੈ ਤੇ ਸਰ ਜਿਹੜਾ ਇਨ ਦੀ ਕੰਟੈਕਸਟ ਆਫ ਦ ਡਿਸਕਸ਼ਨ ਜਿਹੜੀ ਮੈਂ ਦੋ ਚੀਜ਼ਾਂ ਮੈਂ ਕਹਿਣਾ ਚਾਹੁੰਦਾ ਦੇਖੋ ਇੱਕ ਜਿਹੜਾ ਫੀਅਰ ਜਿਹੜਾ ਹੈ ਨਾ ਸੋਸਾਇਟੀ ਦੇ ਵਿੱਚ ਇਹ ਐਸਾ ਨਹੀਂ ਹੈ ਕਿ ਫੋਰ ਦਾ ਫਸਟ ਟਾਈਮ ਇਹ ਇੱਦਾਂ ਡਰ ਸਿਕਿਉਰਿਟੀ ਦਾ ਡਰ ਜਿਹੜਾ ਬਣਾਇਆ ਜਾ ਰਿਹਾ ਇਟ ਮਾਈਟ ਬੀ ਰੀਅਲ ਨੋਟ ਡਿਨਾਇੰਗ ਦੈਟ ਪਾਰਟ ਬਟ ਇੱਕ ਸੋਸਾਇਟੀ ਦੇ ਵਿੱਚ ਪੈਰਾਨੋਇਆ ਵੀ ਕ੍ਰੀਏਟ ਕੀਤਾ ਜਾਂਦਾ ਹੈ ਜਿਹਦੇ ਕਰਕੇ ਡਰ ਦਾ ਮਾਹੌਲ ਬਣਦਾ ਹੈ ਤੁਸੀਂ ਪੜੋਸੀ ਦੇ ਵੀ ਸ਼ੱਕ ਕਰਨ ਲੱਗ ਜਾਂਦੇ ਹੋ ਇਹ ਫਲਾਂ ਚੀਜ਼ ਹੋ ਰਹੀ ਹੈ ਫਲਾਂ ਹੋ ਰਹੀ ਹੈ ਇਹ ਜਿਹੜਾ ਕਲਚਰ ਬਣਾਇਆ ਜਾ ਰਿਹਾ ਨਾ ਕਿ ਡਰ ਹੈ ਜੀ ਹਰ ਪਾਸੇ ਉਹਨੂੰ ਵੀ ਡਰ ਹੈ ਜੀ ਤੁਹਾਨੂੰ ਤਾਂ ਡਰ ਹੈ ਹੀ ਹੈ ਉਹ ਕ੍ਰੀਏਟ ਕੀਤਾ ਜਾ ਰਿਹਾ ਇੱਕ ਤਾਂ ਮਾਹੌਲ ਇਹ ਡਰ ਦਾ ਜਿਹੜਾ ਪੈਰਾਨੋਇਆ ਕ੍ਰੀਏਟ ਕਰਨ ਦਾ ਮਾਹੌਲ ਹੈ ਉਸ ਦੇ ਉੱਤੇ ਬੈਂਕ ਕਰਦੀਆਂ ਨੇ ਇਹ ਕਲੀਅਰ ਕੱਟ ਜਿਹੜੀ ਫਾਸ਼ਿਜ਼ਮ ਕਹਿ ਲਓ ਜਿਹੜੇ ਨਾਜ਼ੀ ਉਦੋਂ ਰਿਜੀਮ ਸੀਗਾ ਇਹ ਬਿਲਕੁਲ ਸਿਮਿਲਰ ਟ੍ਰੈਂਡ ਦੇ ਉੱਤੇ ਪਾਵਰ ਦੇ ਵਿੱਚ ਆਇਆ ਸੀਗਾ ਸੈਕਿੰਡ ਜਿਹੜੀ ਮੈਂ ਇੱਕ ਬਹੁਤ ਇੰਪੋਰਟੈਂਟ
इस पूरे डिस्कशन दे विच जिवें ना असीं कहिंदे देश द्रोही असीं ये डिस्कशन क्यों नहीं करते हैं किते भी कि इस देश दे विच सिडिशन दे कानून हैगा जिस दे उत्ते किन्नियां पोलिटिकल पार्टीज भी जथेबंदियां भी लामबंद ने कि ये कानून नू आउटडेट करो इनू बार करो बिकॉज इट इज़ अनडेमोक्रेटिक ये एक ब्रिटिश लॉ सीगा उदो जदों ब्रिटिश ने यह काबू करना सी देश दे उत्ते राज करना सी इन्ना पुराना जी तुसीं ना टूल खोलना चाहुंदे हो नहीं नहीं सर टूल इन वास्ते ही है ना असं ता ही खो खिंचना चाहते हैं कि ये टूल मिसयूज ना हो पांच बंदे अज जे जिन्हें उत्ते डिस्कशन चल रही है ये उस इदा के कानून का मिसयूज करके ही हो रहा ना जी बाद जी है इन्वेस्टिगेशन एजेंसी जो मान लो इन्हों बरी कर दें कोर्ट वो अकाउंटेबिलिटी कितने है फिर पांच साल जो बंदा एक बंदा है मेरी रेपूटेशन डिसरेपूटेशन को लेकर सारा कुछ खत्म वो अकाउंटेबिलिटी कितने जाएगी कि इन्वेस्टिगेशन एजेंसी फेल कर गई है अल्टीमेटली आई एम एक्विटेड कौन पूछेगा उन्होंने कौन पूछेगा नैचुरली ठीक है एक छोटा जहा ब्रेक लेने ब्रेक तो वापस आवेंगे पूछना तो पैना ही है जे पूछांगे नहीं तो जवाब मिलेगा नहीं इसलिए असं सवाल कर रहे हैं डरना मना है वार बार एक गल कही जा रही है कि है जे डरोंगे तो मरोंगे चलो ब्रेक तो वापस आ रहे हैं भीमा कोरेगांव हिंसा मामले पांच कारकुनों की गिरफ्तारी मगरों की नज़रबंदी ने कि बहस शुरू की रमन सुब्रमण्य साहब मैं तुहाडे कोल आ रहा हां अरजीत गुदारा पहला तुहाडे तों जवाब लेना एक मैं भीमा कोरेगांव जिहड़ा मामला हैगा पूरा इहदा पछोकड़ की हैगा इस पछोकड़ दे नाल एक जिहड़ी धिर है की है वह मजबूत होण जा रही सी उस नूं दबाउण की कोशिश तां नहीं है की मैनूं इस सवाल का जवाब दे सकते हो तुसीं एक तां एक इतिहासिक संदर्भ दे विच एक तरह दा समाज एक वर्ग इकट्ठा होया एक आवाज़ इकट्ठी हुई जिन्हें दबा के रखा गया उन्होंने अपने आप को सैलीब्रेट करने की गल की सैलीब्रेशन किस गल का सी कि असी बोल सकते हैं साडा भी सम्मानजनक अस्तित्व है साढ़े असी बराबर हक रखते हैं ये साडे समाज के जिहड़े पहला सत्ता च ने रहे ने जिहड़े हुण भी सत्ता च ने जिहड़े सत्ता दो तरह की एक समाजिक दे विच भी सत्ता हैगी एक पोलीटिकल भी सत्ता हैगी दोवां नूं ही ये गल पसंद नहीं आती जदों ये पसंद नहीं आ रही थी तो जिन्हां दा नाम लिया रमन जी ने एक बोटे ते भीड़े जिहड़े उत्थों दे लीडर सी इन्हां सारियां ने बिल्कुल इस तरह की गल की कि इहनू किसी तरह डिस्टर्ब किया जाए नहीं होण देंगे ये नहीं होण देंगे जिहड़ा मुहावरा सी अज 2018 च चले ये तो स्वीकार किया नहीं जा सकता तो लोगों ने कहा कि होएगा उदों हिंसा हुई उहदे विच इन्हां दे खिलाफ़ दो बंदे जिहड़े सी उन्हां दे खिलाफ़ परचे दर्ज होए आर एस एस दे क्लोज बंदे ने उन्हां दी सुप्रीम कोर्ट तक बेल नहीं हुई उन्हां दे खिलाफ़ कोई कार्रवाई नहीं हो रही एक कहानी है दूजे पास भीमा कोरेगांव दे विच जिहड़ी वायलेंस हुई उहदे परचे दर्ज होए परचे दर्ज होने तो बाद एको ही गल नाल तरह तरह के बंदे जोड़े जा रहे हैं कि रमन जी तुसी उस दिन मिले से इस करके तुसी भी आ जाओ हरीश जी फिर तुसी इन्होंने मिले से तुसी भी आ जाओ जिहदा कोई एविडेंस नहीं गी इस करके बेसिक सवाल कित्थे खड़ा है सारी बहस की जदों जदों असी सही गल करते रहेंगे उत्ते उत्ते गल करते रहेंगे हल नहीं होने जिवें साडे दोवें साथियों ने कहा कि प्रधानमंत्री बोलते क्यों नहीं प्रधानमंत्री चुप क्यों ने मैं कहना जी मान लो प्रधानमंत्री बोल पवे फिर की होगा तो प्रधानमंत्री बोल सकता है जिस तरह के प्रधानमंत्री ने काम किए ने जिस तरह की गल कर रहे हो बोल सकता है रमन जी बिल्कुल वो कह सकता है कि सारे दे सारे बंदे देशद्रोही ने माहौल बनाने वास्ते जो पहला तैयार किया जाएगा थोड़ा तैयार हो जाएगा उस तो दे हवा दी जाएगी परंतु सवाल उस तो कह रहे सारे नहीं रजीव गुदारा साहब वो सारे देशद्रोही तो नहीं जो इन्हों के पिछले लगे हुए आवाज चुक रहे हैं कि इन्होंने गिरफ्तार क्यों किया गया नज़रबंद क्यों किया गया नहीं सर मैं वही जवाब दे रहा बिल्कुल बिल्कुल फैसला होना चाहिए दो तरह फैसला होना चाहिए एक तो देशद्रोह होंगे जो देश के हित दे विच है कि नहीं है जिथे ड्रॉट की बुरी हालत हो सरकारां चुप रहन जिथे लोगों को आपस में लड़ाया जा रहा है सरकारां चुप रहन जिथे सरकारां न्यूनतम आपदा ड्यूटी पूरी ना करती हो लोगों को पानी ना मिलता हो बिजली ना मिलता हो मेडिकल फैसिलिटीज ना मिलती हो शिक्षा ना मिलती हो 70 साल की जिहड़ी हालत है तो देशद्रोही है कौन इस देश के लोग देश की है देश लोगों तो बने इस लोगों के हित के नाल अन्याय कौन कर रहा है एक सवाल है फिर साडा जिहड़ा पुलिस का इन्वेस्टिगेटिंग तरीका है वह तो सवाल करने की लोड़ है पुलिस जिथों मर्जी गल जोड़ के बंदे नूं अरैसट करेगी मजिस्ट्रेट नूं कहेगी सानूं रिमांड चाहिए मजिस्ट्रेट बिना पूछे रिमांड दे देगा यही सवाल इत्थे आया इहदे च कोर्ट ने पूछा कि तुसीं ले जा रहे हो साडे कोल एविडेंस की हो दसो गुदारा साहब पुलिस नूं चला कौन रिहा जांच एजेंसियां नूं चला कौन रिहा स्टेट्स दैट्स द प्रॉब्लम चला हो रहे ने जिन्हां कोल ताकत है जिन्हां नूं पुलिस पहिरा फड़ेगी नहीं फड़ेगी तो उन्हां कोल वड्डे वकील ते वड्डी कोर्टां तक पहुंच होएगी वह बच जाते हैं जिहड़ा आम बंदा है ਉਹਦੇ ਕੋਲ ਤਾਂ ਕੋਈ ਹੱਲ ਹੈ ਨਹੀਂ ਨਾ ਉਹ ਤਾਂ ਚੁੱਕੇ ਜਦੋਂ ਮਰਜ਼ੀ ਅੰਦਰ ਕਰਦੇ ਰਿਮਾਂਡ ਲੈ ਲਓ ਨਾ ਲੈ ਲਓ ਕੋਈ ਪੁੱਛਦਾ ਨਹੀਂ ਰਮਨ ਸੁਬਰਨ ਸਿੰਘ ਹਾਂ ਹੁਣ ਤੁਸੀਂ ਬੋਲੋ ਕੀ ਕਹਿਣਾ ਚਾਹ ਰਹੇ ਸੀ ਮੇਰਾ ਖਿਆਲ ਜਿਹੜੀ ਅੱਜ ਦੀ ਡਿਬੇਟ ਦਾ ਜਿਹੜਾ ਮੂਲ ਮੁੱਦਾ ਹੈ ਕਿ ਵੀ ਜਿਹੜੀ ਫਰੀਡਮ ਆਫ ਸਪੀਚ ਐਂਡ ਐਕਸਪ੍ਰੈਸ਼ਨ ਉਹ ਸਿਸਟਮੈਟਿਕਲੀ ਕਿਵੇਂ ਕਰਪਟ ਹੋ ਰਹੀ ਹੈ ਓਵਰ ਦਾ ਈਅਰਸ ਔਰ ਅੱਜ ਦੀ ਡੇਟ ਦੇ ਵਿੱਚ ਇਹ ਇੱਕ ਕੜੀ ਹੈ ਉਸ ਕੀ ਈਵੈਂਟਸ ਦੀ ਪਾਰਟ ਹੈਗਾ ਵੈ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਮੈਂ ਕੇਪੀ ਜੀ ਕਿ ਇਹ ਜਿਹੜੀਆਂ ਸਰਕਾਰਾਂ ਇੱਕ ਨੈਰੇਟਿਵ ਆਫ ਭੈ ਡਰ ਪੈਰਾਨੋਇਆ
समाज लै के आती है जी हाँ जी बदमनी फैल रही है सानू जी बाहरली ताकत की साजिश है असी वो लिए वह कहें है कि जो फासिस्ट जो डिक्टेटर्स होंगे है या फासिस्ट रूलर्स होंगे है वह पहला तो एक फीयर फैक्टर क्रिएट करते हैं एंड उस फीयर फैक्टर के आड़ वो सिस्टमैटिकली थोड़िया जिहड़ियां लिबर्टीज एंड उसनू स्क्वीज़ कर देंदे आ ये चाहे तुसीं कम्युनिस्ट रजीम रमन सुरे साहब एक मिनट बना रमन सुरे साहब तुसीं भी लै लियो रमन सुरे साहब तुसीं इमानदार ने गल कह सकते हो कि कांग्रेस ने भी आपदे समय इहो जिहियां गल्लां कीतियां सी ते बीजेपी ने लाइन लंबी खिंची है ਕੀ ਤੁਸੀਂ ਇਹ ਕਹਿ ਰਹੇ ਹੋ ਜੋ ਡਰ ਪੈਦਾ ਕੀਤਾ ਜਾਂਦਾ ਹੈ ਮਨਮੋਹਨ ਸਿੰਘ ਜੀ ਨੇ ਕਿਹਾ ਮਾਓਇਜ਼ਮ ਸਭ ਤੋਂ ਵੱਡਾ ਦੇਸ਼ ਦੇ ਵਾਸਤੇ ਖਤਰਾ ਹੈ ਨਕਸਲਿਜ਼ਮ ਦਾ ਮਾਓਇਜ਼ਮ ਕੀ ਡਰ ਪੈਦਾ ਕਰਨ ਦੀ ਗੱਲ ਸੀ ਕਿ ਸੱਚੀ ਵਿੱਚ ਵੱਡਾ ਖਤਰਾ ਸੀ ਦੇਖੋ ਗੱਲਾਂ ਕੀ ਤੁਸੀਂ ਉਹਦੇ ਹਿੱਸੇਦਾਰ ਨਹੀਂ ਸੀ ਹੁਣ ਕਿਉਂਕਿ ਤੁਹਾਡੇ ਰਾਜ ਦੇ ਵਿੱਚ ਮਿਰਚਪੁਰ ਹੋਇਆ ਜਿਨ੍ਹਾਂ ਨੂੰ ਹੁਣ ਸਜ਼ਾ ਹੋਈ ਹੈ ਯਾਦ ਹੈ ਅਰਬਨ ਨਕਸਲ ਵੀ ਇਹਨਾਂ ਨਹੀਂ ਕਿਹਾ ਹੈ ਇਹ ਸਾਰਿਆਂ ਨੂੰ ਸਵਾਲ ਕਰਨ ਦੀ ਲੋੜ ਹੈ ਅਰਬਨ ਨਕਸਲ ਵੀ ਇਹਨਾਂ ਨਹੀਂ ਕਿਹਾ ਜਦੋਂ ਛੱਤੀਸਗੜ੍ਹ 'ਚ ਸੁਕੈਮ ਦੇ ਵਿੱਚ ਪੂਰੀ ਦੀ ਪੂਰੀ ਸਾਡੀ ਕਾਂਗਰਸ ਦੀ ਲੀਡਰਸ਼ਿਪ ਮਾਰੀ ਜਾਂਦੀ ਹੈ ਮੌਇਸਟ ਲੀਡਰਸ ਦੇ ਨਾਲ ਪਰ ਉਦੋਂ ਤੁਸੀਂ ਆਪਰੇਸ਼ਨ ਗ੍ਰੀਨ ਹੰਟ ਚਲਾ ਰਹੇ ਸੀ ਸਾਹਿਬ ਮੇਰੀ ਕਿ ਕਾਂਗਰਸ ਨੇ ਚਾਹੇ ਐਮਰਜੈਂਸੀ ਦਾ ਦੌਰਾਨ ਜਿਹੜਾ ਕਿ ਸਾਰਿਆਂ ਨਾਲੋਂ ਜਿਹੜਾ ਸਾਨੂੰ ਕਹਿੰਦੇ ਪਏ ਸਾਨੂੰ ਚੈਲੰਜ ਕਰਦੇ ਕਿ ਵੀ ਤੁਸੀਂ ਸਾਰੀਆਂ ਚੀਜ਼ਾਂ ਦੀ ਵਾਇਲੇਸ਼ਨ ਕੀਤੀ ਅਤੇ ਆਖਿਰ ਤੱਕਰ ਜਦ ਤੱਕਰ ਅਸੀਂ 2014 ਤੱਕਰ ਜਦ ਤੱਕਰ ਅਸੀਂ ਰਹੇ ਹਾਂ ਅੱਜ ਤੱਕਰ ਇਤਿਹਾਸ ਦੇ ਵਿੱਚ ਜਿਹੜੇ ਪਿਲਰਸ ਆਫ ਡੈਮੋਕ੍ਰੇਸੀ ਹੈਗੇ ਹੈ ਔਰ ਉਹਦੇ ਇੰਸਟੀਟਿਊਸ਼ਨਸ ਹੈ ਸੁਪਰੀਮ ਕੋਰਟ ਦੇ ਜੱਜਾਂ ਨੇ ਇਸ ਤਰ੍ਹਾਂ ਇਕੱਠੇ ਹੋ ਕੇ ਆ ਕੇ ਨਹੀਂ ਕਿਹਾ ਕਿ ਵੀ ਸਾਨੂੰ ਸਰਕਾਰ ਵੀ ਨੋ ਸਰ ਨਹੀਂ ਜਾਣਦਾ ਤੁਸੀਂ ਚੀਜ਼ ਜਸ ਸਰ ਨਹੀਂ ਨਹੀਂ ਕਿਹਾ ਜਾ ਸਕਦਾ ਸਰ ਪਬਲਿਕ ਦੇ ਵਿੱਚ ਕੋਈ ਨਹੀਂ ਆਇਆ ਸਰ ਇਸ ਤਰ੍ਹਾਂ ਚਾਰ ਚਾਰ ਬੰਦੇ ਬਿਠੇ ਵਿੱਚ ਕੋਰਟ ਦੇ ਡਾਇਰੈਕਟਰ ਬੰਦੀ ਦੀ ਡੇਲੀ ਤੁਹਾਡੀ ਸਰਕਾਰ ਮੇਰਾ ਜਿਹੜਾ ਇੰਦਰਾ ਦੇ ਹੱਕ 'ਚ ਫੈਸਲਾ ਨਹੀਂ ਕੀਤਾ ਉਹਨੂੰ ਤੁਸੀਂ ਚੀਫ ਨਹੀਂ ਬਣਾਇਆ ਨਹੀਂ ਉਹ ਗੱਲਾਂ ਨਾ ਤੁਹਾਡੀਆਂ ਸ਼ਸ਼ੀ ਭੂਸ਼ਣ ਜੀ ਦਾ ਕੀ ਸਟੈਂਡ ਸੀ ਦੱਸੋ ਕਿਸ ਤੇ ਜਦੋਂ ਐਮਰਜੈਂਸੀ ਤੇ ਮੇਰੀ ਗੱਲ ਇੰਦਰਾ ਗਾਂਧੀ ਜਦੋਂ ਇਲੈਕਸ਼ਨ ਕਹਿ ਰਿਹਾ ਮੈਂ ਤਾਂ ਤੁਹਾਨੂੰ ਕਹਿ ਰਿਹਾ ਮੈਂ ਬਟ ਅਸੀਂ ਉਸ ਤਰ੍ਹਾਂ ਕਦੀ ਵੀ ਸਰਕਾਰਾਂ ਨੇ ਇਦਾਂ ਦਾ ਹਾਲ ਨਹੀਂ ਕੀਤਾ ਜੋ ਅੱਜ ਹੈਗਾ ਵਾ ਮੈਂ ਤਾਂ ਇਹ ਗੱਲ ਕਰ ਰਿਹਾ ਤੁਸੀਂ ਵੀ ਕਿਤੇ ਹੋ ਤੁਹਾਡੇ ਤੋਂ ਬਾਤ ਕਰ ਰਹੇ ਸੁਬ੍ਰਮਣੀ ਸਾਹਿਬ ਇਹੀ ਤਾਂ ਗੱਲ ਕਹਿ ਰਹੇ ਵੀ ਤੁਹਾਡੀ ਲਾਈਨ ਨੂੰ ਇਹਨਾਂ ਨੇ ਲੰਬਾ ਕੀਤਾ ਨਹੀਂ ਮੈਂ ਇੱਕ ਡੈਮੋਕ੍ਰੇਸੀ ਦੇ ਵਿੱਚ ਇੱਕ ਇੰਪੋਰਟੈਂਟ ਗੱਲ ਇਹ ਹੈ ਕਿ ਹਿੰਦੁਸਤਾਨ ਦੀ ਜਿਹੜਾ ਕਾਂਗਰਸ ਦਾ ਇੱਕ ਜਿਹੜੀ ਸਭ ਨਾਲ ਵੱਡੀ ਹੈਗੀ ਹੈ ਕੰਟਰੀਬਿਊਸ਼ਨ ਕਿ ਸਾਡੀ ਜਿਹੜਾ ਇਲੈਕਟੋਰਲ ਡੈਮੋਕ੍ਰੇਸੀ ਹੈਗੀ ਹੈ ਅਸੀਂ ਪੂਰੀ ਤਰ੍ਹਾਂ ਪ੍ਰਿਜ਼ਰਵ ਕੀਤੀ ਜਿਹੜੇ ਅੱਜ ਦੀ ਡੇਟ ਦੇ ਵਿੱਚ ਇਹ ਸੈਬੋਟਾਜ ਕਰਕੇ ਉਹਨੂੰ ਕੈਪਚਰ ਕਰਨਾ ਚਾਹੁੰਦੇ ਪਏ ਦੈਟ ਇਜ਼ ਦਾ ਡਿਫਰੈਂਸ ਮਾਲਵ ਸਿੰਘ ਕਿ ਤੁਹਾਡੇ ਇੱਕ ਮਿੰਟ ਸਵਾਲ ਦੇ ਨਾਲ ਹੈ ਪੰਜਾਬ ਦੇ ਵਿੱਚ ਜਿਹੜਾ ਬੇਅਦਬੀ ਨੂੰ ਲੈ ਕੇ ਜਿਸ ਤਰ੍ਹਾਂ ਦਾ ਕਾਨੂੰਨ ਬਣਾਇਆ ਉਹਨੂੰ ਵੇਖ ਲੈਣ ਕਿ ਡੈਮੋਕ੍ਰੇਸੀ ਨਾਲ ਕੀ ਕਰਨ ਜਾ ਰਿਹਾ ਠੀਕ ਹੈ ਉਹ ਵੱਖਰਾ ਵਿਸ਼ਾ ਹੈਗਾ ਵੱਖਰਾ ਵਿਸ਼ਾ ਡੈਮੋਕ੍ਰੇਸੀ ਦੇ ਇੰਸਟੀਟਿਊਸ਼ਨ ਨੂੰ ਖਤਰਾ ਉਸ ਤੋਂ ਵੀ ਹੈ ਵੱਖਰਾ ਵਿਸ਼ਾ ਆਪਾਂ ਉਹ ਲੈ ਲਵੇ ਮਾਲਵ ਸਿੰਘ ਕੰਗ ਸਵਾਲ ਤੁਹਾਡੇ ਤੇ ਹੈਗਾ ਕਿ ਜੇ ਕਾਂਗਰਸ ਨੇ ਵੀ ਇਹੋ ਜਿਹਾ ਕੁਝ ਕੀਤਾ ਹੈਗਾ ਤੁਸੀਂ ਉਸ ਲਾਈਨ ਨੂੰ ਲੰਬਾ ਖਿੱਚ ਦਿੱਤਾ ਹੈਗਾ ਤੁਸੀਂ ਕਾਂਗਰਸ ਨਾਲੋਂ ਅੱਗੇ ਦੇਖਣਾ ਚਾਹੁੰਦੇ ਹੋ ਯੂਪੀਏ ਨਾਲੋਂ ਅੱਗੇ ਦੇਖਣਾ ਚਾਹੁੰਦੇ ਵੀ ਸਾਡੇ ਵਰਗਾ ਕੋਈ ਹੈ ਹੀ ਨਹੀਂ ਅਸੀਂ ਸਾਰਿਆਂ ਦੀ ਆਵਾਜ਼ ਦਬਾਵਾਂਗੇ ਕਿ ਵੀ ਜਿਹੜੀਆਂ ਵੈਸਟ ਬੰਗਾਲ 'ਚ ਡੇਲੀ ਜਿਹੜੀਆਂ ਮਰਡਰ ਹੋ ਰਹੇ ਆ ਕੇਰਲਾ 'ਚ ਹੜ੍ਹ ਆਉਣ ਤੋਂ ਪਹਿਲਾਂ ਮਾਨਵ ਸਿੰਘ ਚਾਹੁੰਦਾ ਸੰਜੀਦਾ ਡਿਬੇਟ ਹੋ ਮੈਂ ਆਖਰੀ ਹਿੱਸੇ ਦੇ ਵਿੱਚ ਮਾਨਵ ਸਿੰਘ ਹਮੇਸ਼ਾ ਇਹ ਹੁੰਦਾ ਕਿ ਜਿੱਥੇ ਬੀਜੇਪੀ ਦਾ ਰਾਜ ਨਹੀਂ ਹੈਗਾ ਉੱਥੇ ਆ ਕੁਛ ਹੋ ਰਿਹਾ ਅਸੀਂ ਤਾਂ ਬੀਜੇਪੀ ਦੇ ਰਾਜ ਦੀ ਗੱਲ ਕਰ ਰਹੇ ਹਾਂ ਜਿੱਥੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਹਿ ਰਿਹਾ ਵੀ ਜੋ ਵੀ ਮਿਸਹੈਪਨਿੰਗ ਹੋਈ ਉਹਨੂੰ ਤੁਸੀਂ ਹਰ ਬੀਜੇਪੀ ਨਾਲ ਜੋੜਨਾ ਵੀ ਠੀਕ ਨਹੀਂ ਆ ਦੇਖੋ ਕਿੰਨੇ ਵੀ ਮੈਂ ਉਹੀ ਤੇ ਦੇਖੋ ਸਾਰੇ ਸਿਸਟਮ ਤੇ ਸਵਾਲ ਨਿਸ਼ਾਨ ਉਠਾ ਦਾਂਗੇ ਅਸੀਂ ਜੇ ਐਕਟਿਵਿਸਟਾਂ ਦੀ ਕੋਈ ਇਨਵੋਲਵਮੈਂਟ ਨਹੀਂ ਹੋਊਗੀ ਤੇ 6 ਸਤੰਬਰ ਨੂੰ ਉਹਨਾਂ ਨੇ ਫ੍ਰੀ ਹੋ ਜਾਣਾ ਔਰ ਸੁਪਰੀਮ ਕੋਰਟ ਵੀ ਤੇ ਹੈਗਾ ਹੀ ਹੈ ਐਕਟਿਵਿਸਟੀ ਕਿਉਂ ਤੁਹਾਨੂੰ ਰੜਕਦੇ ਆ ਮੇਰਾ ਸਵਾਲ ਐਕਟਿਵਿਸਟੀ ਕਿਉਂ ਰੜਕਦੇ ਆ ਇੱਕ ਜਾਂਚ ਏਜੰਸੀ ਦੇ ਸਾਹਮਣੇ ਘੇਰੇ ਜਾਏ ਆ ਔਰ ਉਹਨਾਂ ਦਾ ਪਹਿਲਾਂ ਇਤਿਹਾਸ ਵੀ ਦੇਖ ਲੈਗੀ ਸੀ ਵੀਰੇ ਦੇਖੋ ਪਹਿਲਾਂ ਵੀ ਨਾਲ ਕੰਗ ਸਾਹਿਬ ਤੁਸੀਂ ਨਾਲ ਵਕੀਲ ਵੀ ਹੋ ਜਦੋਂ ਕੋਰਟ ਪਹਿਲੇ ਹੱਲੇ ਕਹਿ ਦੇ ਪੁਲਿਸ ਕੋਲ ਐਵੀਡੈਂਸ ਨਹੀਂ ਹੈ ਤਾਂ ਫਿਰ ਉਹਦਾ ਕੀ ਜਵਾਬ ਦੱਸੋ ਮੇਰੀ ਗੱਲ ਸੁਣੋ ਫਿਰ ਫ੍ਰੀ ਕਿਉਂ ਨਹੀਂ ਕਰਦੇ ਕੁਝ ਨਹੀਂ ਤੇ ਪੁਲਿਸ ਐਵੀਡੈਂਸ ਰੱਖਦੀ ਨਾ ਕੋਰਟ ਕੋਲੇ ਮੈਂ ਉਹ ਤੇ ਪੁਲਿਸ ਦਾ ਕੰਮ ਹੈ ਹੁਣ ਉਹ ਪਾਣੀ ਸਵਾਲ ਹੈ ਪੁਲਿਸ ਨੂੰ ਚਰਾ ਕਰ ਰਿਹਾ ਇਸ ਤਰ੍ਹਾਂ ਨਹੀਂ ਤੁਸੀਂ ਕਰ ਸਕਦੇ ਮਰਾਠੀ ਦੇ ਲਿਖੇ ਸਾਡੇ ਇਸ਼ਾਰੇ ਤੇ ਮਹਾਰਾਸ਼ਟਰ ਮਰਾਠੀ ਦੇ ਡਾਕੂਮੈਂਟ ਕਿੰਨੇ ਇਸ਼ਾਰੇ ਚੱਲਦੀ ਪਈ ਮਹਾਰਾਸ਼ਟਰ ਪੁਲਿਸ ਕਿੰਨੇ ਇਸ਼ਾਰੇ ਚੱਲਦੀ ਪਈ ਇੱਕ ਮਿੰਟ ਉਹਨਾਂ ਦੇ ਮਰਾਠੀ ਨਹੀਂ ਆਉਂਦੀ ਸੀ ਉਹਨਾਂ ਦੇ ਅੱਗੇ ਮਰਾਠੀ ਦੇ ਡਾਕੂਮੈਂਟ ਰੱਖੇ ਜੱਜਾਂ ਕੋਲ ਕਿ ਜੇ ਆਰੋਪ ਨੇ ਨਾ ਕੋਲ ਆਈ ਸੁਪਰੀਮ ਕੋਰਟ ਨੇ ਕਿਹਾ ਹਾਈ ਕੋਰਟ ਨੇ ਕਿਹਾ ਇਹ ਤੁਹਾਡੀ ਸਰਕਾਰ ਦਾ ਤੇ ਤੁਹਾਡੀ ਪੁਲਿਸ ਦਾ ਕੰਮ ਸੀ ਹਰੇਕ ਏਜੰਸੀ ਦਾ ਆਪਣਾ ਇੱਕ ਪ੍ਰੋਸੀਜਰ ਹੈ ਉਸ ਇੱਕ ਦਾ ਪ੍ਰੋਸੀਜਰ ਹੈ ਸਾਰੇ ਸਿਸਟਮ ਤੇ ਸਵਾਲੀਆ ਨਿਸ਼ਾਨ ਨਹੀਂ ਖੜਾ ਕਰਨਾ ਚਾਹੀਦਾ ਕਿੰਦੇ ਤੇ ਕਰੀਏ ਦੱਸੋ ਮੈਨੂੰ
बेल ली है बोलन दिता जा रहा है। मेनु अफसोस भी है। हरीश मेहला साहब ये कहते कानून ने अपना काम किया, मैनु समझा दो कानून ने केड़ा काम किया, एजेंसियां ने केड़ा काम किया, मैनु समझ नहीं आई। सर प्रॉब्लम तो उत्थे ही है ना, हुण एजेंसियां किवें काम कर रही हैं, ये तो झाड़ एक पल्ले तो झाड़ लिया कि जी एजेंसियां काम कर रही सी, पर एजेंसियां किहदे बिहाफ ते काम कर रही हैं बेसिकली, उनू सवाल करना। मेरा सवाल होर वड्डा हैगा नाल, जी 9 महीने बाद तुसी ये सारा कनेक्शन जोड़दे हो, उस तो बाद भी कोर्ट तुहानू ये पुछे तुहाडे कोल एविडेंस है नहीं? ओही ना, कोर्ट नू लिया के मराठी च डॉक्यूमेंट दे दिंदे, मराठी च जाके कि ये एविडेंस है जी। कोर्ट कहंदी है कि ओ बंदे जेड़े मराठी पढ़ना भी नहीं जानते, उन्होंने उत्ते मराठी डॉक्यूमेंट बेस दे उत्ते तुसी कह रहे हो कि ए चार्जेस ने इन्हां दे बंदियां दे उत्ते। हरीश रादर जज नु को मिसगाइड कर, जज नु मिस कोर्ट नु मिसगाइड देख रहा है इसके क्या है। सर अगेन अगेन ना ओ ए देखो ना किवें बग किवें पास करदे हैं। देखो जी जदों सवाल होएगा ओ तां एजेंसियां ते होएगा, असी साफ हैं। हुण एजेंसियां कौन रन कर दियां? नहीं असी नहीं रन करदे, एजेंसियां इंडिपेंडेंट ने। फिर एजेंसियां नूं इंडिपेंडेंटली काम भी नहीं करन दिंदे जी, क्यों? सारयां नूं पता है सर सीबीआई नूं तोता क्यों कहा जांदा है, केड़ी सरकार हुण की कर रही है, हुण की कर रही है। ते ए कोई लुकी गल नहीं हैगी है कि पुलिस एजेंसीज, इन्वेस्टिगेशन एजेंसीज, एनफोर्समेंट एजेंसीज एक गवर्नमेंट कंट्रोल ने, ऑफिसर इन्हां दी ऑफिशियल बोलदे रही है कि चुप रही है, मैनूं भी दस। सर बोलदे रहना पएगा, मुबारक है सानूं ये शो, असीं ये गल कर पा रहे हैं। केस कुछ पाता फिर तुसीं आओगे? असी सर असी भी तुहाडे नाल ही जावांगे, कोई चक्कर नहीं हैगा, तुहाडे नाल ही गल करांगे। सवाल दस्दे मेरे वीर वकील साहब, सीआरपीसी नूं छड्ड देना चाहिदा है? सर सीआरपीसी स्टार्ट ही क्यों होवे? नहीं नहीं निकालू, कोई एजेंसी काम करेगी ना? सर मैं आज एक प्रोटेस्ट दे विच हिस्सा बने हैं, जेड़े चिट तना दो तुसी ए कहो। कंग साहब एक मिनट, मेरी बेनती है कंग साहब, मैं ना एक जवाब दे दो। एक प्रोटेस्ट दा हिस्सा बने हैं मैं, आज एक प्रोटेस्ट दे हिस्सा बने हैं मैं, जेड़ी मेनू लगदा प्रोटेस्ट करना गुनाह है। लागू करो पहला कानून, उस तरह बनाओ जिथे गड़बड़ियां ठीक करो, जनता दे हित दे विच होण, फिर उन्हें ओहदे मुताबिक लागू करो। कानून यह है कि तुसी बंदे दे खिलाफ कोई एविडेंस आई वह आ गई, तुहानू लगता है कि उस तो बाद बंदे नूं गिरफ्तार ना किया तो बहुत जरूरत है, नहीं तो भज जूगा, एविडेंस नूं तोड़फोड़ कर दूगा, गवाह नूं काबू कर लूगा, उदो तुसी गिरफ्तार करो, मजिस्ट्रेट कोल जाओ रिमांड वास्ते, उन्हें कहो जी एविडेंस है खिलाफ, इस करके जरूरत है। ਤੁਸੀਂ ਹੁਣ ਸੀਆਰਪੀਸੀ ਦੀ ਗੱਲ ਕਰਦੇ ਕਰਦੇ ਉਹ ਐਵੀਡੈਂਸ ਹੀ ਨਹੀਂ ਰੱਖਦੇ ਮੈਜਿਸਟ੍ਰੇਟ ਕੋਲ, ਤੁਹਾਡੇ ਕੋਲ ਐਵੀਡੈਂਸ ਹੈ ਹੀ ਨਹੀਂ। ਦੈਟ ਇਜ਼ ਅ ਹੋਲ ਕੁਐਸਚਨ। ਰਮਨ ਸੁਰ ਸਾਹਿਬ ਆਖਰੀ ਕਮੈਂਟ ਤੁਹਾਡੇ ਲਾੜੇ, ਫਿਰ ਮੈਂ ਚਰਚਾ ਸਮਾਪਤ ਕਰਨ ਲੱਗਾ, ਮੇਰੇ ਕੋਲ ਵਕਤ ਨਹੀਂ ਰਹਿ ਗਿਆ। ਰਮਨ ਸੁਬਰਮਣੀ ਸਾਹਿਬ, ਸਿਆਸਤ ਤੇ ਭਰੋਸਾ ਦੇ ਸਕਦੀ ਹੈ ਕਿ ਅਸੀਂ ਹੈ ਜਿਹੜਾ ਏਜੰਸੀਆਂ ਨੂੰ ਆਪਦਾ ਕੰਮ ਕਰਨ ਦੇਵਾਂਗੇ, ਏਜੰਸੀਆਂ ਦੀ ਆਜ਼ਾਦੀ ਹੈ ਜਿਹੜੀ ਉਹਨੂੰ ਨਹੀਂ ਰੋਕਾਂਗੇ, ਸਰਕਾਰ ਉਹਨਾਂ ਨੂੰ ਨਹੀਂ ਚਲਾਊਗੀ, ਇਹ ਹੋ ਸਕਦਾ? ਦੇਖੋ ਮੇਰੀ ਇੱਕ ਬੜਾ ਮਸ਼ਹੂਰ ਕਥਨ ਹੈ, ਕਹਿੰਦਾ ਯੂ ਮੇ ਨਾਟ ਬੀ ਇੰਟਰਸਟਿਡ ਇਨ ਪੋਲੀਟਿਕਸ ਪਰ ਪੋਲੀਟਿਕਸ ਇਜ਼ ਆਲਵੇਜ਼ ਇੰਟਰਸਟਿਡ ਇਨ ਯੂ। ਸੋ ਮੇਰੀ ਇੱਕ ਗੱਲ ਜਿਹੜੀ ਹੈ, ਆਹ ਡਿਬੇਟ ਸਾਡੀ ਹੈਗੀ ਹੈ, ਇਹ ਲੋਕਾਂ ਨੂੰ ਅਵੇਅਰ ਕਰ ਰਹੀ ਹੈ ਕਿ ਲੋਕਾਂ ਨੂੰ ਮੈਂ ਪਹਿਲਾਂ ਜੋ ਸਟਾਰਟ ਕਿਹਾ ਸੀਗਾ ਕਿ ਵੀ ਆ ਜਿਹੜੀ ਮੈਂ ਮਾਰਟਿਨ ਨਿਮਲਰ ਦੀ ਜਿਹੜੀ ਤੁਹਾਨੂੰ ਕਿਹਾ ਸੀਗਾ ਕਿ ਐਂਡ ਦੈਨ ਦੇ ਵਿਲ ਕਮ ਫੋਰ ਯੂ, ਦੇਰ ਹੈਜ਼ ਟੂ ਬੀ ਸੰਬਡੀ ਟੂ ਸਪੀਕ ਫੋਰ ਯੂ। ਅਤੇ ਅਸੀਂ ਇਹ ਸਮਾਜ ਜਿਹੜੀ ਹੈ ਕੜੀ ਦਰ ਕੜੀ ਜਿਹੜਾ ਹੈਗਾ ਜਨਰੇਸ਼ਨ ਦਾ ਜਨਰੇਸ਼ਨ ਹੈ, ਸਾਨੂੰ ਆਪਣੇ ਜਨਰੇਸ਼ਨ ਦੇ ਵਿੱਚ ਇਸ ਗੱਲ ਖੜਨੀ ਕਹਿਣੀ ਪੈਣੀ ਹੈ ਕਿ ਜਦੋਂ ਜਦੋਂ ਸਰਕਾਰਾਂ ਗਲਤ ਕਰਨਗੀਆਂ ਤੁਹਾਨੂੰ ਖੜਾ ਹੋ ਕੇ ਆਪਣਾ ਜਵਾਬ ਰੱਖਣਾ ਪੈਣਾ ਹੈ। ਇਸ ਤੋਂ ਬਿਨਾਂ ਜਿਹੜੀ ਹੈਗੀ ਹੈ ਜਿਹੜੀ ਫਰੀਡਮ ਆਫ ਸਪੀਚ, ਇਟ ਇਜ਼ ਨੋਟ ਅ ਗਿਫਟ, ਯੂ ਹੈਵ ਟੂ ਆਲਵੇਜ਼ ਫਾਈਟ ਫੋਰ ਇਟ। ਚਲੋ ਠੀਕ ਹੈ, ਬਹੁਤ ਧੰਨਵਾਦ ਰਮਨ ਸੁਰੇਸ਼ ਸਾਹਿਬ ਤੁਹਾਡਾ, ਅਰਜੀ ਗੁਦਾਰਾ ਤੁਹਾਡਾ, ਮਾਲੂ ਸਿੰਘ ਅੰਕ ਤੁਹਾਡਾ, ਰਾਜੀਵ ਗੁਦਾਰਾ ਸਾਹਿਬ ਤੁਹਾਡਾ ਵੀ ਧੰਨਵਾਦ, ਅਤੇ ਹਰੀਸ਼ ਮਹਿਲਾ ਸਾਹਿਬ ਤੁਹਾਡਾ ਵੀ ਧੰਨਵਾਦ। ਸਵਾਲ ਬਹੁਤ ਸਾਰੇ ਉੱਠੇ ਆ ਅਤੇ ਸਵਾਲਾਂ ਦੇ ਵਿੱਚ ਸੰਜੀਦਗੀ ਜ਼ਿਆਦਾ ਮੈਨੂੰ ਦਿਖੀ ਹੈ, ਅਸੀਂ ਚਰਚਾ ਵੀ ਕੀਤੀ ਹੈਗੀ ਹੈ। ਜੇ ਤੁਸੀਂ ਬੋਲੋਗੇ ਨਹੀਂ ਤਾਂ ਸਰਕਾਰ ਤਾਂ ਤੁਹਾਨੂੰ ਦਬਾਓ ਕੀ? ਇਹ ਚੁੱਪ ਰਹਿਣ ਵੀ ਦੇਣਾ, ਕੁਝ ਕਹਿਣ ਵੀ ਦੇਣਾ, ਇੱਕ ਸ਼ਾਇਰ ਨੇ ਲਿਖਿਆ ਬਹੁਤ ਸੋਹਣਾ ਲਿਖਿਆ, ਪਰ ਸਾਡਾ ਸੰਵਿਧਾਨ ਇਹ ਨਹੀਂ ਕਹਿੰਦਾ, ਇਹ ਸਿਆਸਤ ਕਹਿੰਦੀ ਪਈ ਹੈ ਚੁੱਪ ਰਹਿਣ ਵੀ ਦੇਣਾ, ਕੁਝ ਕਹਿਣ ਵੀ ਦੇਣਾ। ਅਤੇ ਸੰਵਿਧਾਨ ਸਾਡਾ ਜੋ ਸਾਨੂੰ ਹੱਕ ਦੇ ਰਿਹਾ ਉਹ ਹੱਕ ਸਾਨੂੰ
लड़ना पवेगा उस हक के लिए। जो तुम लड़ोगे नहीं फिर सरकार तो तुम दबावेगी। जांच तो बाद साफ हो जाएगा कौन कितना पाक साफ हैगा, पर एक माहौल जिहड़ा पैदा करने की कोशिश की जा रही है उस माहौल को समझो। जे नहीं समझोगे तो फिर तुहाडे अगे भी यही सवाल है, चुप रहने भी देना कुछ कहने भी नहीं देना। बहुत धन्यवाद।